ਕੋਲਡ ਚੇਨ ਸਕੀਮ 2008 'ਚ ਸ਼ੁਰੂ ਹੋਈ ਸੀਗੀ, 42 ਮੈਗਾ ਫੂਡ ਪਾਰਕ ਸੈਂਕਸ਼ਨ ਕੀਤੇ ਗਏ ਸੀ, ਇੱਕ ਫੂਡ ਪਾਰਕ ਨੂੰ 2 ਸਾਲ 'ਚ ਚੱਲ ਜਾਣਾ ਚਾਹੀਦਾ ਹੈ। ਲੇਕਿਨ 2008 ਤੋਂ ਲੈ ਕੇ 2014 'ਚ ਆਈ 6 ਸਾਲਾਂ ਵਿੱਚ 42 ਵਿੱਚੋਂ ਇਕੱਲੇ 2 ਕਾਂਗਰਸ ਦੀ ਸਰਕਾਰ ਚਲਾ ਸਕੀ। ਸਾਡੀ ਸਰਕਾਰ ਨੇ 48 ਮਹੀਨਿਆਂ 'ਚ 13 ਹੋਰ ਤਿਆਰ ਕਰਤੇ ਅਤੇ ਉਸ ਗਿਣਤੀ ਨੂੰ 2 ਤੋਂ ਅੱਜ ਅਸੀਂ 15 ਤਾਈਂ ਲੈ ਕੇ ਚਲੇ ਗਏ ਹਾਂ ਅਤੇ ਇਸ ਸਾਲ ਦੇ ਅੰਦਰ ਅੰਦਰ 15 ਹੋਰ ਹੋ ਜਾਣਗੇ ਅਤੇ ਬਾਕੀ ਜਿੰਨੇ ਬੱਚੇ ਨੇ ਉਹ ਸਾਰੇ 2019 ਤਾਈਂ ਪੂਰੇ ਹੋ ਜਾਣਗੇ। ਇਹ ਤਾਂ ਸਾਡੀ ਗੱਲ ਹੋਈ ਮੈਗਾ ਫੂਡ ਪਾਰਕਸ ਦੀ। ਦੂਜੀ ਕੋਲਡ ਚੇਨ ਸਕੀਮ ਜਿਹੜੀ ਮੈਗਾ ਸਭ ਤੋਂ ਫਲੈਗਸ਼ਿਪ ਸਕੀਮ ਸੀਗੀ, 133 ਕੋਲਡ ਚੇਨਾਂ ਵਿੱਚੋਂ ਜਿਹੜੇ ਸੈਂਕਸ਼ਨ 2010 ਤੋਂ ਹੋਏ ਸੀਗੇ, 18 ਮਹੀਨੇ 24 ਮਹੀਨਿਆਂ 'ਚ ਸਾਰੇ ਤਿਆਰ ਹੋ ਜਾਣੇ ਚਾਹੀਦੇ ਨੇ, ਲੇਕਿਨ 2010 ਤੋਂ 14 ਤਾਈਂ ਇਹ ਇਕੱਲੇ 30 ਤਿਆਰ ਕਰ ਸਕੇ। 14 ਤੋਂ ਲੈ ਕੇ 18 ਤਾਈਂ ਅਸੀਂ ਤਕਰੀਬਨ 90 ਤਿਆਰ ਕਰ ਦਿੱਤੇ ਨੇ ਅਤੇ ਬਾਕੀ ਸਾਰੇ 2-3 ਮਹੀਨਿਆਂ 'ਚ ਉਹ ਸਾਰੇ ਤਿਆਰ ਹੋ ਜਾਣਗੇ। ਇਸ ਤੋਂ ਵੀ ਵੱਡੀ ਗੱਲ ਕਿ ਜਿੱਥੇ ਇੱਕ ਪਾਸੇ ਇਨਫਰਾਸਟ੍ਰਕਚਰ ਕ੍ਰੀਏਸ਼ਨ ਕੀਤੀ, ਦੂਜੇ ਪਾਸੇ ਪੋਲਿਸੀਜ਼ ਨੂੰ ਚੇਂਜ ਕਰਕੇ ਇੱਕ ਇਨਵਾਇਰਮੈਂਟ ਕ੍ਰੀਏਟ ਕੀਤਾ, ਜਿਸ ਇਨਵਾਇਰਮੈਂਟ ਦੇ ਕਾਰਨ ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ 'ਚ ਇੱਕ ਬ੍ਰਾਂਡ ਇੰਡੀਆ ਕ੍ਰੀਏਟ ਕਰਕੇ ਵਰਲਡ ਫੂਡ ਇੰਡੀਆ ਜਿਹੜਾ 2017 'ਚ ਹੋਇਆ, ਜਿੱਥੇ ਦੁਨੀਆ ਦੇ ਟੋਪ ਕੰਪਨੀਜ਼ ਅਤੇ ਟੋਪ ਸੀਈਓਸ ਨਹੀਂ ਲੇਕਿਨ ਟੋਪ ਲੀਡਰਸ਼ਿਪ ਦੁਨੀਆ ਦੇ ਆ ਕੇ ਇੱਥੇ ਇਹਨਾਂ ਨੇ ਇਹਦੇ ਸ਼ਿਰਕਤ ਭਰੀ ਅਤੇ ਇਹਦੇ ਨਤੀਜੇ ਦੇ ਨਾਲ 3 ਦਿਨਾਂ ਦੇ ਅੰਦਰ $14 billion ਦੇ MOU ਸਾਈਨ ਕੀਤੇ ਗਏ, ਜਿਹੜੇ ਪਿਛਲੇ 6 ਮਹੀਨੇ ਦੀ ਮੋਨੀਟਰਿੰਗ ਦੇ ਨਾਲ 11 billion ਦਾ ਜ਼ਮੀਨੀ ਕੰਮਕਾਜ ਸ਼ੁਰੂ ਹੋ ਗਿਆ। ਮਤਲਬ 1,00,000 crore ਦੇ ਜਿਹੜੇ MOUs 3 ਦਿਨਾਂ 'ਚ ਸਾਈਨ ਕੀਤੇ ਗਏ, ਉਹਨਾਂ ਦੇ ਵਿੱਚੋਂ 70-75 crore ਦੇ ਆਲਰੇਡੀ ਔਨ ਗਰਾਊਂਡ ਸ਼ੁਰੂ ਹੋ ਚੁੱਕਿਆ ਹੈਗਾ ਕੰਮ। ਅਤੇ ਮੈਂ ਸਮਝਦੀ ਹਾਂ ਕਿ ਇਸ ਫੋਰਨ ਡਾਇਰੈਕਟ ਇਨਵੈਸਟਮੈਂਟ ਦੇ ਆਉਣ ਦੇ ਨਾਲ ਜਿਹੜੀ ਇੱਕ ਹੋਰ ਉਪਲਬਧੀ, ਫੋਰਨ ਡਾਇਰੈਕਟ ਇਨਵੈਸਟਮੈਂਟ 2014 ਤਾਈਂ ਜੇ ਆਪਾਂ ਦੇਖੀਏ ਤਾਂ $500-550 million ਸਾਲ ਦਾ ਹੁੰਦਾ ਸੀਗਾ। ਜਿਵੇਂ ਅਸੀਂ ਪੋਲਿਸੀ ਦੀ ਚੇਂਜਿਸ ਕੀਤੀਆਂ ਅਤੇ ਇੱਕਦਮ 2016-17 'ਚ ਇਹ 500 ਤੋਂ ਲੈ ਕੇ ਇਹ ਤਕਰੀਬਨ $680 million ਤਾਈਂ ਪਹੁੰਚ ਗਿਆ। ਅਤੇ ਵਰਲਡ ਫੂਡ ਇੰਡੀਆ ਦੇ ਨਾਲ ਅਤੇ 100% FDI ਜਿਹੜਾ ਇੱਕ ਹੋਰ ਪੋਲਿਸੀ ਰਿਫੋਰਮ ਸਾਡਾ ਮੰਤਰਾਲਾ ਲੈ ਕੇ ਆਇਆ, ਤੁਹਾਨੂੰ ਹੈਰਾਨੀ ਹੋਊਗੀ ਕਿ ਅਜੇ ਪੂਰਾ ਸਾਲ ਭਰ ਪੂਰਾ ਨਹੀਂ ਹੋਇਆ ਲੇਕਿਨ ਇਕੱਲੇ 9 ਮਹੀਨਿਆਂ ਦੇ ਆਂਕੜੇ ਜਿੱਥੇ ਪਿਛਲੇ ਸਾਲ ਦਾ 680 ਸੀਗੇ ਹੁਣ 827 ਤਾਈਂ ਪਹੁੰਚ ਗਏ। ਤਾਂ ਸਾਨੂੰ ਉਮੀਦ ਹੈ ਕਿ ਇਹ ਸਾਲ ਪੂਰਾ ਹੁੰਦੇ ਹੁੰਦੇ 1 billion ਮਤਲਬ ਟੋਟਲੀ 4 ਸਾਲ 'ਚ ਆਪਾਂ ਡਬਲ ਕਰਕੇ ਦਿਖਾਵਾਂਗੇ। ਵਰਲਡ ਫੂਡ ਮੇਲੇ 'ਚ ਤੁਹਾਡੀ ਖਿਚੜੀ ਦੀ ਬੜੀ ਚਰਚਾ ਹੋਈ ਪੂਰੀ ਦੁਨੀਆ 'ਚ, ਤਾਂ ਕੀ ਅਗਲੇ ਇਸ ਤਰੀਕੇ ਦੇ ਮੇਲੇ ਵਿੱਚ ਕੋਈ ਪੰਜਾਬ ਦੀ ਡਿਸ਼ ਵੀ ਤੁਸੀਂ ਕੋਈ ਵਰਲਡ ਰਿਕਾਰਡ ਬਣਾਉਂਦੀ? ਬਿਲਕੁਲ ਜ਼ਰੂਰ ਹੋਊਗੀ। ਇੱਕ ਹੋਰ ਉਪਲਬਧੀ ਦੇ ਬਾਰੇ ਤੁਸੀਂ ਦੱਸਤਾ, ਪਹਿਲੀ ਵਾਰੀ ਵਰਲਡ ਰਿਕਾਰਡਸ ਦੇ ਗਿਨਸ ਬੁੱਕ ਵਰਲਡ ਰਿਕਾਰਡ ਦੇ ਇਤਿਹਾਸ 'ਚ ਇੱਕ ਕਿਸੇ ਹਿੰਦੁਸਤਾਨੀ ਪਕਵਾਨ ਨੇ ਇਹ ਰਿਕਾਰਡ ਤੋੜਿਆ। ਉਹ ਵੀ ਖਿਚੜੀ ਜਿਹੜੇ ਹਰ ਘਰ 'ਚ ਹਰ ਸੂਬੇ 'ਚ ਇਹ ਪੱਕਦੀ ਹੈਗੀ ਅਤੇ ਜਿਹਦਾ ਨਾਂ ਪੂਰੇ ਇੰਟਰਨੈਸ਼ਨਲ ਲੈਵਲ 'ਚ ਧੂਮ ਮੱਚੀ। ਅੱਜ ਕਿੰਨੀ ਕੰਪਨੀਆਂ ਨੇ ਇੰਸਟੈਂਟ ਖਿਚੜੀ ਬਣਾ ਕੇ, ਕਿਉਂਕਿ ਜਿੰਨੇ ਸੂਬੇ ਨੇ ਉਹਨਾਂ ਦਾ ਆਪਣਾ ਆਪਣਾ ਖਿਚੜੀ ਪਕਾਉਣ ਦਾ ਤਰੀਕਾ ਵੀ ਹੈਗਾ, ਅਤੇ ਇਹ ਕਿੰਨੀ ਹੈਲਦੀ ਹੈਗੀ, ਕਿਵੇਂ ਸਾਡੇ ਕਿਸਾਨਾਂ ਦੇ ਅੱਡ ਅੱਡ ਸੂਬਿਆਂ ਦੇ ਉਹ ਜਿਹੜੇ ਦਾਣੇ ਨੇ ਉਹਨਾਂ ਦੇ ਨਾਲ ਇਹ ਹੈਲਥ ਕਿਵੇਂ ਫਾਇਦਾਮੰਦ ਕਰਦੀ ਹੈਗੀ, ਇਹ ਸਾਰੇ ਦੇਸ਼ 'ਚ ਅਤੇ ਦੁਨੀਆ 'ਚ ਇਸ ਗੱਲ ਦੀ ਚਰਚਾ ਹੁਣ ਅੱਗੇ ਵੱਧ ਰਹੀ ਹੈ। ਅਤੇ ਮੈਂ ਸਮਝਦੀ ਕਿ ਇਹਦੇ ਨਾਲ ਕਿਸਾਨਾਂ ਦਾ ਭਲਾ ਹੋਊਗਾ, ਜਦ ਇਹ ਖਿਚੜੀ ਜਿਹੜੀ ਹਿੰਦੁਸਤਾਨ ਦੇ ਘਰ 'ਤੇ ਬਣਦੀ ਹੈ ਵਿਦੇਸ਼ਾਂ ਦੇ ਦੁਕਾਨਾਂ 'ਚ ਵੀ ਵਿਕੂਗੀ ਅਤੇ ਅੰਨ ਤਾਂ ਸਾਡੇ ਇੱਥੇ ਕਿਸਾਨਾਂ ਦੇ ਹੀ ਜਾਣਗੇ। ਤੁਸੀਂ FDI ਦਾ ਜ਼ਿਕਰ ਕੀਤਾ, FDI ਦੇ ਨਾਲ ਇਹ ਕਿਹਾ ਜਾ ਰਿਹਾ ਕਿ ਛੋਟਾ ਕਿਸਾਨ ਮਰ ਰਿਹਾ, ਛੋਟੇ ਕਿਸਾਨ ਨੂੰ ਕੋਈ ਲਾਹਾ ਨਹੀਂ ਮਿਲ ਰਿਹਾ। ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜੋ ਇਸ ਵੇਲੇ ਕਿਸਾਨਾਂ ਦੀ, ਚਾਹੇ ਮੈਂ ਦੁੱਧ ਦਾ ਜ਼ਿਕਰ ਕਰਾਂ ਚਾਹੇ ਸਬਜ਼ੀਆਂ ਲੈ ਕੇ ਕਿਸਾਨ ਸੜਕਾਂ 'ਤੇ ਉਤਰੇ ਹੋਏ ਨੇ, ਇਹ ਕਿਹਾ ਜਾ ਰਿਹਾ ਕਿ FDI ਨਾਲ ਕੋਈ ਫਾਇਦਾ ਨਹੀਂ ਹੋ ਰਿਹਾ, ਕਿਉਂਕਿ ਤੁਹਾਡਾ ਮੰਤਰਾਲਾ ਸਿੱਧੇ ਅਸਿੱਧੇ ਤੌਰ 'ਤੇ ਜਿਹੜਾ ਵੈ ਕਿਸਾਨਾਂ ਦੇ ਨਾਲ ਜੁੜਿਆ ਹੋਇਆ। ਦੇਖੋ, FDI ਤਾਂ ਮੈਂ ਨਵੰਬਰ ਦੇ ਮਹੀਨੇ 'ਚ ਲੈ ਕੇ ਆਈ ਹਾਂ ਪਿਛਲੇ ਸਾਲ ਦਾ, ਤਾਂ ਉਹਦਾ ਅਸਰ ਕਿੱਥੇ ਹੋ ਜੂ? ਜਦ ਇੰਡਸਟਰੀ ਲੱਗ ਜੂਗੀ, ਗਰਾਊਂਡ ਹੋ ਜੂਗੀ, ਕੰਮ ਕਰਨ ਲੱਗ ਜੂਗੀ, ਤਾਂ ਹੀ ਤਾਂ ਫਾਇਦਾ ਦਿਖੂਗਾ ਨਾ। ਸੋ ਥੋੜ੍ਹਾ ਸਮਾਂ ਤਾਂ ਦੇਣਾ ਹੀ ਹੁੰਦਾ ਹੈਗਾ, ਲੇਕਿਨ ਜਿਹੜੇ ਲੋਕ ਕਹਿ ਰਹੇ ਨੇ ਫਾਇਦਾ ਨਹੀਂ ਹੋ ਰਿਹਾ ਹੈਗਾ, ਆਹ ਦੇਣ ਉਹਨਾਂ ਦੀ ਹੈਗੀ ਜਿਹੜੇ ਕਿਸਾਨਾਂ ਦੀ ਆਹ ਦੁਰਦਸ਼ਾ ਹੈਗੀ, ਜਿਨ੍ਹਾਂ ਨੇ 70 ਸਾਲ ਦੇਸ਼ ਦੇ ਉੱਤੇ ਰਾਜ ਕੀਤਾ ਹੈਗਾ, ਜਿਨ੍ਹਾਂ ਦੇ ਕਾਰਨ ਅੱਜ ਕਿਸਾਨ ਖੂਨ ਪਸੀਨਾ ਬਹਾ ਕੇ ਅੱਜ ਹਿੰਦੁਸਤਾਨ 'ਚ ਸਭ ਤੋਂ ਵੱਧ ਉਤਪਾਦਨ ਪੈਦਾ ਕਰਦਾ ਹੈਗਾ, ਲੇਕਿਨ ਉਹਦੇ ਉਤਪਾਦਨ ਦੀ ਬਰਬਾਦੀ ਵੱਧ ਹੁੰਦੀ ਹੈ ਅਤੇ ਪ੍ਰੋਸੈਸਿੰਗ ਕੇਵਲ 10% ਹੁੰਦੀ ਹੈ। ਆਹ 10% 70 ਸਾਲ 'ਚ ਕਿਉਂ ਹੈ? ਇਹ ਛੋਟੇ ਦੇਸ਼ਾਂ ਦੀ ਤਰ੍ਹਾਂ 80-90% ਤਾਈਂ ਕਿਉਂ ਨਹੀਂ ਪਹੁੰਚ ਗਈ ਸੀਗੀ? ਇਹ ਇਹਨਾਂ ਦੀ ਦੇਣ ਹੈਗੀ। ਇਸ 10% ਨੂੰ ਅੱਗੇ ਲਿਜਾਣ ਵਾਸਤੇ ਹੀ ਇਹ ਸਾਰੇ ਸਟੈਪਸ ਜਿਹੜੇ ਆਪਾਂ ਚੁੱਕੇ, 6,000 crore rupees ਜਿਹੜੇ ਪ੍ਰਧਾਨ ਮੰਤਰੀ ਕਿਸਾਨ ਸੰਪਦਾ ਯੋਜਨਾ 'ਚ, ਇਸ ਯੋਜਨਾ 'ਚ ਸਕੀਮਾਂ ਅਸੀਂ ਇਹੋ ਜਿਹੀ ਲਾਈਆਂ ਕਿ ਕਿਸਾਨ ਇਕੱਲੇ ਖੇਤੀਬਾੜੀ 'ਚ ਸੀਮਿਤ ਨਹੀਂ, ਲੇਕਿਨ 2022 ਦਾ ਨਿਸ਼ਾਨਾ ਕਿ ਇਹਦੀ ਆਮਦਨ ਨੂੰ ਦੁੱਗਣਾ ਕਰਨਾ ਹੀ ਕਰਨਾ ਹੈਗਾ। ਸੋ ਇੱਕ ਪਾਸੇ ਇਹੋ ਜਿਹੀ ਇੰਡਸਟਰੀ ਲਗਾਏ ਜਿਹਦੀ
ਰੋ ਮਟੀਰੀਅਲ ਕਿਸਾਨ ਦੀ ਫਸਲ ਹੋ, ਕਿਸਾਨ ਦੀ ਫਸਲ ਦਾ ਡਿਮਾਂਡ ਹੀ ਨਾ ਵਧੇ, ਲੇਕਿਨ ਇੰਡਸਟਰੀ ਕਿਸਾਨ ਦੇ ਨਾਲ ਪਾਰਟਨਰ ਕਰਕੇ ਉਹਨੂੰ ਮਾਡਰਨ ਟੈਕਨੋਲੋਜੀਜ਼, ਮਾਡਰਨ ਤੌਰ ਤਰੀਕੇ, ਫਿਰ ਅਸ਼ੋਰਡ ਬਾਈਬੈਕ ਵੀ ਉਹਨੂੰ ਦੇਵੇ, ਲੇਕਿਨ ਇਹਦੇ ਨਾਲ ਨਾਲ ਕਿਸਾਨ ਵੀ ਐਗਰੋ ਪ੍ਰੋਸੈਸਿੰਗ ਵੱਲ ਜਾਏ। ਲਗਾਤਾਰ ਕਿਸਾਨ ਇੱਕੋ ਹੀ ਗੱਲ ਕਹਿੰਦਾ ਕਿ ਸਾਡਾ ਕਰਜ਼ਾ ਮਾਫ਼ ਹੋਵੇ, ਸਵਾਮੀਨਾਥਨ ਰਿਪੋਰਟ ਲਾਗੂ ਹੋਵੇ। ਤੁਸੀਂ ਐਡਵਰਟਾਈਜ਼ਮੈਂਟ ਵੀ ਦਿੰਦੇ ਹੋ, ਸਭ ਕੁਝ ਕਰਦੇ ਹੋ, ਲੇਕਿਨ ਕਿਸਾਨ ਤੱਕ ਉਹ ਕਿਉਂ ਨਹੀਂ ਗਰਾਊਂਡ ਜ਼ੀਰੋ ਤੱਕ ਪਹੁੰਚ ਰਹੀ ਹੋ ਰਿਪੋਰਟ? ਦੇਖੋ, ਕਿਸਾਨ ਦੇ ਹਾਲਾਤ ਇਹੋ ਜਿਹੇ ਨੇ ਕਿ ਉਹਨਾਂ ਦੇ ਵਿੱਚ ਹੁਣ ਉਹ ਸ਼ਮਤਾ ਨਹੀਂ ਪੈਸਿਆਂ ਦੀ, ਆਮਦਨ ਦੀ, ਕਿ ਉਹ ਕੁਛ ਹੋਰ। ਸਾਡੇ ਦੇਸ਼ 'ਚ ਜ਼ਿਆਦਾਤਰ ਤਾਂ ਛੋਟੇ ਹੀ ਕਿਸਾਨ ਨੇ, 80% ਤਾਂ ਸਾਰੇ ਛੋਟੇ ਕਿਸਾਨ ਨੇ। ਉਹ ਤੋਂ ਅੱਗੇ ਹੀ ਹੈਂਡ ਟੂ ਮਾਊਥ ਮਸਾਂ ਉਹ ਉਗਾ ਸਕ ਰਿਹਾ, ਅਤੇ ਜਿਹੜਾ ਉਗ ਰਿਹਾ ਮਸਾਂ ਉਹਦੀ ਕੀਮਤ ਵੀ ਪੂਰੀ, ਲਾਗਤ ਵੀ ਪੂਰੀ ਨਹੀਂ ਮਿਲਦੀ ਕਦੇ ਕਦੇ, ਅਤੇ ਉਹਦਾ ਢਿੱਡ ਭਰ ਕੇ ਪਰਿਵਾਰ ਨੂੰ ਖਿਲਾ ਵੀ ਨਹੀਂ ਸਕ ਰਿਹਾ ਕਿਸਾਨ ਦੇ, ਤਾਂ ਆਹ ਹਾਲਾਤ ਨੇ, ਅਤੇ ਉਹਨੇ ਕਿੱਥੇ ਪ੍ਰੋਸੈਸਿੰਗ ਕਰਕੇ ਅੱਗੇ ਤਾਂ ਹੀ ਜਾਣਾ ਹੈਗਾ। ਇਹ ਸਾਰੀ ਕੇਂਦਰ ਦੀ ਜਿੰਨੀ ਸਕੀਮਾਂ ਹੁੰਦੀਆਂ ਨੇ, ਇਹ ਕੇਂਦਰ ਦੀ ਸਰਕਾਰਾਂ ਆਪ ਜਾ ਕੇ ਖੇਤਾਂ 'ਚ ਜਾਂ ਸੂਬਿਆਂ 'ਚ ਖੁਦ ਨਹੀਂ ਲਗਾਉਂਦੀ। ਜਿਹੜੀ ਸਕੀਮਾਂ, ਭਾਵੇਂ ਉਹ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਹੋਏ, ਭਾਵੇਂ ਬਿਜਲੀ ਦੀ ਯੋਜਨਾ ਹੋਏ, ਭਾਵੇਂ ਇਹ ਸਿਹਤ ਸਹੂਲਤਾਂ ਦੀ ਯੋਜਨਾ ਹੋਏ, ਜਿਸ ਵੀ ਚੀਜ਼ ਦੀ ਸਹੂਲਤ ਜੇ ਕੇਂਦਰ ਦੀ ਸਰਕਾਰ ਸਕੀਮ ਬਣਾਉਂਦੀ ਹੈ ਤਾਂ ਸੂਬੇ ਦੀ ਸਰਕਾਰ ਉਹਨੂੰ ਇੰਪਲੀਮੈਂਟ ਕਰਦੀ ਹੈ। ਲੇਕਿਨ ਜੇ ਸੂਬੇ ਦੀ ਸਰਕਾਰ ਬੇਪਰਵਾਹ ਹੋਏ, ਜੇ ਮੁੱਖ ਮੰਤਰੀ ਕਦੇ ਦਫ਼ਤਰ ਹੀ ਨਾ ਜਾਏ, ਦਿੱਲੀ ਆਉਣ ਤਾਂ ਦੂਰ ਦੀ ਗੱਲ, ਇਕੱਲੇ ਦਿਲ ਆਪਣੇ ਸੂਬੇ 'ਚ ਬੈਠ ਕੇ ਬਿਆਨ ਦਿੰਦੇ ਕਿ ਕੇਂਦਰ ਮਾਫ਼ ਕਰ ਦੇ ਕਿਸਾਨਾਂ ਦਾ ਕਰਜ਼ਾ, ਕੇਂਦਰ ਸਵਾਮੀਨਾਥਨ ਕਮਿਸ਼ਨ, ਲੇਕਿਨ ਜਿਹੜਾ ਕੰਮ ਖੁਦ ਕਰਨਾ ਹੁੰਦਾ ਹੈਗਾ, ਜੇ ਉਹਦੇ ਵੱਲ ਕੋਈ ਧਿਆਨ ਹੀ ਨਾ ਦੇ, ਦਫ਼ਤਰ ਜਾ ਕੇ ਕੁਛ ਕਰੇ ਨਾ, ਤਾਂ ਫਿਰ ਸਫ਼ਰ ਕੌਣ ਕਰੂਗਾ, ਨੁਕਸਾਨ ਕਿਹਦਾ ਹੋਊਗਾ? ਲੇਕਿਨ ਕੈਪਟਨ ਮੋਦੀ ਸਾਹਿਬ ਨੂੰ ਲਗਾਤਾਰ ਚਿੱਠੀਆਂ ਲਿਖ ਰਹੇ ਨੇ, ਉਹ ਕਹਿ ਰਹੇ ਨੇ ਕਿ ਕਰਜ਼ਾ ਇੱਕ ਵਾਰੀ ਸਾਰਾ ਮਾਫ਼ ਕਰਨਾ ਪਏਗਾ, ਸਵਾਮੀਨਾਥਨ ਰਿਪੋਰਟ ਜਿਹੜੀ ਹੈ ਉਹ ਲਾਗੂ ਕਰਨੀ ਪਏਗੀ। ਤਾਂ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਜਦ ਤੁਸੀਂ ਚੋਰ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ ਕਿ 90,000 ਕਰੋੜ ਰੁਪਏ ਤੁਸੀਂ ਆਪ ਮਾਫ਼ ਕਰੋਗੇ, ਉੱਥੇ ਆ ਕਿਉਂ ਨਹੀਂ ਲਿਖਿਆ ਕਿ ਮੋਦੀ ਸਾਹਿਬ ਕਰਨਗੇ ਤਾਂ ਹੀ ਮੈਂ ਕਰ ਪਾਵਾਂਗਾ? ਇਹ ਪੰਕਤੀ ਕਿਉਂ ਛੱਡਤੀ ਸੀਗੀ? ਅਤੇ ਜਦ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿਸਾਨਾਂ ਨੂੰ ਸਭ ਭੁੱਲ ਜਾਓ, ਅੱਜ ਤੋਂ ਬਾਅਦ ਜ਼ਿੰਮੇਵਾਰੀ ਮੇਰੀ, ਫਿਰ ਆਪਣੀ ਜ਼ਿੰਮੇਵਾਰੀ ਮੋਦੀ ਸਾਹਿਬ ਦੇ ਉੱਤੇ ਕਿਉਂ ਲਾ ਰਹੇ ਨੇ? ਲੇਕਿਨ 14 ਤੋਂ ਪਹਿਲਾਂ ਸਵਾਮੀਨਾਥਨ ਰਿਪੋਰਟ ਦੀ ਮੋਦੀ ਸਾਹਿਬ ਨੇ ਕਿਹਾ ਸੀਗਾ, ਸੁਖਵੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਅਪੀਲ ਕਰ ਰਹੇ ਨੇ ਕਿ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ। ਉਹਦੇ 'ਚ ਮੈਂ ਆ ਰਹੀ ਹਾਂ, ਤੁਹਾਨੂੰ ਜਲਦੀ ਕੀ ਹੈ, ਮੈਨੂੰ ਸਾਰੀ ਗੱਲਾਂ ਤਾਂ ਬੋਲ ਦਿੰਦੇ ਹੋ। ਜੇ ਕੈਪਟਨ ਸਾਹਿਬ ਨੇ ਖੁਦ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹੀ ਸੀ, ਤੇ ਉਸ ਟਾਈਮ ਉਹਨਾਂ ਸ਼ਬਦਾਂ 'ਚ ਇਹ ਤਾਂ ਨਹੀਂ ਐਡ ਕੀਤਾ ਸੀ ਕਿ ਮੋਦੀ ਸਾਹਿਬ ਕਰਨਗੇ ਤਾਂ ਮੈਂ ਇਹ ਸਹੁੰ ਖਾਂਦਾ? ਤਾਂ ਜਿਹੜੀ ਚੀਜ਼ਾਂ ਉਹਨਾਂ ਨੇ ਖੁਦ ਕਹੀਆਂ ਸੀ, ਹੁਣ ਆਪ ਕਰਨ ਦੇ ਬਜਾਏ ਆਪਣਾ ਭੱਲਾ ਝਾੜ ਕੇ ਕਿਸੇ ਹੋਰ ਦੇ ਉੱਤੇ ਕਿਉਂ ਲਾ ਰਹੇ ਨੇ? ਪਹਿਲੇ ਤਾਂ ਮੈਨੂੰ ਇਹਦਾ ਜਵਾਬ ਦੇ ਦੇਣ ਕਾਂਗਰਸੀ। ਦੂਜੀ ਗੱਲ, ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਸਾਡੀ ਕਮਿਟਮੈਂਟ ਸੀਗੀ, ਮੈਂ ਤੁਹਾਡੇ ਰਾਹੀਂ ਆਪਣੇ ਕਿਸਾਨ ਭਰਾਵਾਂ ਨੂੰ ਮੈਂ ਵਿਸ਼ਵਾਸ ਦਿਲਾਉਣਾ ਚਾਹੁੰਦੀ ਹਾਂ ਕਿ ਮੋਦੀ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਉਹਨਾਂ ਵਾਅਦਿਆਂ 'ਤੇ ਉਹ ਪੂਰੇ ਉਤਰਨਗੇ। ਸਵਾਮੀਨਾਥਨ ਕਮਿਸ਼ਨ ਦੀ ਵੀ ਜਿਹੜੀ ਰੈਕਮੈਂਡੇਸ਼ਨ ਹੈ ਉਹ ਜ਼ਰੂਰ ਲਾਗੂ ਹੋਊਗੀ। ਮੋਦੀ ਸਾਹਿਬ ਤਾਂ ਆਪਣਾ ਕੰਮ ਕਰਕੇ ਦੇਣਗੇ, ਲੇਕਿਨ ਉਹਦੇ ਬਾਅਦ ਫਿਰ ਕਹਾਣੀ ਨੂੰ ਦੂਜਾ ਮੋੜ ਦੇ ਕੇ ਕੈਪਟਨ ਸਾਹਿਬ ਕਹਾਣੀ ਨੂੰ ਲੈ ਕੇ ਜਾਣਗੇ। ਉਹ ਕਦੋਂ ਉਹਨਾਂ ਦੇ ਘਰੇ ਤੁਸੀਂ ਧਰਨੇ ਲਾਓਗੇ, ਜਿਹੜੇ ਹੁਣ ਅੱਜ ਕੇਂਦਰ ਦੀ ਸਰਕਾਰ ਦੇ ਖਿਲਾਫ਼ ਧਰਨੇ ਲਗਵਾ ਰਹੇ ਨੇ, ਉਹ ਕੈਪਟਨ ਸਾਹਿਬ ਦੇ ਖਿਲਾਫ਼ ਧਰਨੇ ਕਿਉਂ ਨਹੀਂ ਲਾਉਂਦੇ ਨੇ ਜਦ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ, ਜਦ 5-5 ਕਿਸਾਨ ਰੋਜ਼ ਦੇ ਖੁਦਕੁਸ਼ੀ ਕਰ ਰਹੇ ਨੇ, ਜਿਹੜੇ 500 ਕਿਸਾਨ ਪਿਛਲੇ ਸਾਲ ਭਰ 'ਚ ਖੁਦਕੁਸ਼ੀ ਕਰ ਗਏ, ਜੇ ਕਿਸੇ ਘਰ 'ਚ ਇੱਕ ਨੌਕਰੀ ਨਹੀਂ ਮਿਲੀ ਹੈਗੀ, ਤੇ ਉਹਨਾਂ ਦੇ ਖਿਲਾਫ਼ ਇਹ ਧਰਨੇ ਕਿਉਂ ਨਹੀਂ ਲੱਗ ਰਹੇ ਨੇ ਜਿਹੜੇ ਸਾਡੇ ਟਾਈਮ 'ਚ ਸਾਡੇ ਖਿਲਾਫ਼ ਲੱਗਦੇ ਸੀ? ਕਿਉਂਕਿ ਜਿਵੇਂ ਮੈਂ ਪਹਿਲੇ ਕਹਿੰਦੀ ਰਹੀ ਕਿ ਕਾਂਗਰਸ ਅਤੇ ਉਹਨਾਂ ਦੀ ਬੀ ਟੀਮ ਆਮ ਆਦਮੀ ਦੋਨੋਂ ਇਕੱਠੇ ਲੜਾਈ ਕੱਲੇ ਅਕਾਲੀ ਦਲ ਦੇ ਖਿਲਾਫ਼ ਲੜ ਕੇ ਲੋਕਾਂ ਦਾ ਨੁਕਸਾਨ ਕਰਨ ਵਾਸਤੇ ਲੜ ਰਹੀਆਂ ਨੇ, ਅਤੇ ਆਪਸ 'ਚ ਨਾ ਕਾਂਗਰਸ ਆਮ ਆਦਮੀ ਦੇ ਖਿਲਾਫ਼ ਕੋਈ ਐਕਸ਼ਨ ਲਵੇ, ਅਤੇ ਆਮ ਆਦਮੀ ਬਸ ਬੋਲ ਬੋਲ ਕੇ ਚੁੱਪ ਕਰਕੇ, ਇੱਕ ਬੰਦਾ ਹੈਗਾ ਜਿਹੜਾ ਆਪ ਕਾਂਗਰਸ ਨੂੰ ਜਾਂ ਉਹ ਵੀ ਚੁੱਪ ਕਰਕੇ ਬਹਿ ਜਾਂਦਾ। ਸੋ ਇਹ ਇਹਨਾਂ ਦੇ ਦਿਖਾਵੇ ਡਰਾਮੇ ਤੋਂ ਲੋਕ ਸਚੇਤ ਹੋ ਕੇ ਇਹ ਕਰ ਕੀ ਰਹੇ ਨੇ ਉਹਦੇ ਵੱਲ ਧਿਆਨ ਦੇਣ। ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਜਾ ਰਹੀ ਹੈ, ਪੂਰਾ ਇੱਕ ਮਹਾਂਗਠਬੰਧਨ ਬੀਜੇਪੀ ਦੇ ਖਿਲਾਫ਼ ਖੜਾ ਹੋ ਰਿਹਾ। ਲੱਗਦਾ ਹੈ ਕਿ 2019 ਵਿੱਚ ਇਹ ਮਹਾਂਗਠਬੰਧਨ ਮੋਦੀ ਨੂੰ ਰੋਕ ਪਾਏਗਾ? ਇਹ ਸਾਰਿਆਂ ਦੇ ਖਿਲਾਫ਼ ਤਾਂ ਮੋਦੀ ਜੀ ਨੇ ਇਲੈਕਸ਼ਨ 2014 'ਤੇ ਵੀ ਲੜੀ ਸੀ, ਉਦੋਂ ਵੋਟਾਂ ਵੱਖਰੀਆਂ ਵੱਖਰੀਆਂ ਸੀਗੀਆਂ। ਨਹੀਂ ਨਹੀਂ, ਤਾਂ ਤੁਸੀਂ ਮੇਰੇ ਕੌਂਸਟੀਟਿਊਂਸੀ 'ਚ ਲੈ ਲਓ ਨਾ, ਮੇਰੇ ਖਿਲਾਫ਼ ਸਟਾਰ ਮਨਪ੍ਰੀਤ ਸਿੰਘ ਬਾਦਲ PPP ਦੇ ਪਾਰਟੀ ਦੇ ਹੈੱਡ ਸੀਗੇ, ਕੈਂਡੀਡੇਟ ਬਣ ਕੇ ਆਏ ਮੇਰੇ ਖਿਲਾਫ਼, ਅਤੇ ਸਾਂਝਾ ਉਮੀਦਵਾਰ ਸੀਗੇ ਕਾਂਗਰਸ ਦਾ, ਕਮਿਊਨਿਸਟ ਦਾ, ਉਹਨਾਂ ਦਾ ਬੇਲੀ ਭਗਵੰਤ ਮਾਨ ਜਿਹੜਾ ਆਮ ਆਦਮੀ 'ਚ ਗਿਆ ਸੀ ਉਹਨਾਂ ਦਾ, ਚਲੋ ਬਾਅਦ ਨੂੰ ਅਖੀਰ 'ਚ 5 ਦਿਨ ਪਹਿਲੇ ਆਮ ਆਦਮੀ ਨੇ ਬੰਦਾ ਛੱਡਦਾ ਜਦ ਬੇਇੱਜ਼ਤੀ ਵਾਲੀ ਹੋ, ਲੇਕਿਨ ਸਾਰਿਆਂ ਦੇ ਸਾਂਝੇ ਕੈਂਡੀਡੇਟ ਬਣ ਕੇ ਆਏ ਸੀ। ਨਤੀਜਾ ਕੀ ਨਿਕਲਿਆ? ਫਿਰ ਵੀ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਨੂੰ ਵਿਸ਼ਵਾਸ ਦਿੱਤਾ, ਅਤੇ ਚਾਰੋਂ ਪਾਰਟੀਆਂ ਨੂੰ ਇਕੱਠੇ ਹੀ ਜਦ ਹਰਾਤਾ, ਅਤੇ ਇਹ ਗਠਬੰਧਨ ਦਾ ਵੀ ਉਹੀ ਨਿਸ਼ਾਨਾ, ਕਿਉਂਕਿ ਗਠਬੰਧਨ ਦੀ ਅਗਵਾਈ ਕੌਣ ਕਰੂਗਾ? ਲੋਕ ਜਾਣਨਾ ਚਾਹੁੰਦੇ ਨੇ ਕਿ ਕੀ ਉਹ ਲੁਟੇਰੇ ਉਹੀ ਹੋਣਗੇ ਜਿਹਨਾਂ ਨੇ 10 ਸਾਲ ਕੇ ਲੁੱਟ ਕੇ ਖਾ ਲਿਆ?
ਉਹ ਕਿਸੇ ਨੂੰ ਮਨਜ਼ੂਰ ਨਹੀਂ, ਜਿਹਦੇ ਕਰਕੇ ਅੱਜ ਕਾਂਗਰਸ ਦਾ ਜੋ ਹਰ ਇੱਕ ਸੂਬੇ ਦੇ ਬਾਅਦ ਦੂਜੇ ਸੂਬੇ 'ਚ ਹਾਰੀ ਜਾਏ, ਪੰਜਾਬ 'ਚ ਦੇਖ ਲਓ ਹਾਲ ਕੀ ਹੈ ਅਤੇ ਦੇਸ਼ ਦਾ ਕੀ ਹਾਲ ਕਰਨਗੇ। ਲੇਕਿਨ ਪੰਜਾਬ 'ਚ ਲਗਾਤਾਰ ਅਕਾਲੀ ਦਲ ਨੂੰ ਹਾਸ਼ੀਏ 'ਤੇ ਕੀਤਾ, ਬੀਜੇਪੀ 12-3 'ਤੇ ਆ ਗਈ ਔਰ ਆਮ ਆਦਮੀ ਪਾਰਟੀ ਦਾ ਵੀ ਜੋ ਬਾਈ ਇਲੈਕਸ਼ਨ 'ਚ ਵੀ ਹਾਲ ਕੀਤਾ ਹੈ, ਕਾਂਗਰਸ ਕਹਿ ਰਹੀ ਕਿ 2019 'ਚ ਅਸੀਂ 13 ਦੀਆਂ 13 ਸੀਟਾਂ ਪੰਜਾਬ 'ਤੇ ਜਿੱਤਾਂਗੇ। ਜ਼ੋਰ ਅਤੇ ਜ਼ਬਰ ਦੇ ਸਿਰੇ ਤਾਂ ਕੋਈ ਵੀ ਜਿੱਤ ਸਕਦਾ ਹੈਗਾ। ਹੁਣ ਆਮ ਆਦਮੀ ਪਾਰਟੀ ਨੇ ਸ਼ਾਹਕੋਟ 'ਚ ਸ਼ਰੇਆਮ ਪਹਿਲੇ ਤਾਂ ਲੜਨ ਨੂੰ ਤਿਆਰ ਨਹੀਂ ਸੀਗੇ, ਜਿਵੇਂ ਪਿਛਲੇ ਗੁਰਦਾਸਪੁਰ 'ਚ ਲੜੇ ਨਹੀਂ, ਇਹ ਇੱਕ ਤਰੀਕਾ ਕਾਂਗਰਸ ਦੀ ਮਦਦ ਕਰਨ ਦਾ ਤਰੀਕਾ ਸੀ ਨਾ। ਹੁਣ ਜਿਹੜੇ ਸ਼ਾਹਕੋਟ 'ਚ ਜਿਨ੍ਹਾਂ ਨੂੰ 40,000 ਵੋਟਾਂ ਮਿਲੀਆਂ ਸੀਗੀਆਂ ਸਾਲ ਪਹਿਲੇ, ਉਹ 2000 'ਚ ਰਹਿ ਗਿਆ ਤੇ ਕਿੰਨੇ ਵੋਟ ਟ੍ਰਾਂਸਫਰ ਕੀਤੀ ਅਕਾਲੀ ਦਲ ਤੇ ਉੱਥੇ ਦੇ ਉੱਥੇ ਖੜੀ ਸੀ। ਲੱਗਦਾ ਨਹੀਂ ਕਿ 19 'ਚ ਕੋਈ ਫਰਕ ਨਹੀਂ ਪਏਗਾ, ਮੋਦੀ ਸਰਕਾਰ ਫਿਰ ਜਿਹੜੀ ਹੈ ਆਏਗੀ, ਜਾਂ ਫਿਰ ਲੱਗਦਾ ਕਿ ਜਿਸ ਤਰੀਕੇ ਨਾਲ ਬਸਪਾ ਇਕੱਠੀ ਹੋ ਗਈ, ਸਪਾ ਇਕੱਠੀ ਹੋ ਗਈ। ਮੈਂ ਇੱਕ ਚੀਜ਼ ਤੁਹਾਨੂੰ ਕਹਿ ਸਕਦੀ ਹਾਂ, ਨਾ ਤਾਂ ਲੋਕੀ ਕਾਂਗਰਸ ਨੂੰ ਵੋਟ ਪਾਉਣ ਤੇ ਨਾ ਹੀ ਆਮ ਆਦਮੀ ਨੂੰ ਪਾਉਣ, ਇਹ ਤਾਂ 100% ਕਿ ਇਹਨਾਂ ਦੀ ਸਰਕਾਰ ਤਾਂ ਬਣ ਰਹੀ ਨਹੀਂ। ਤੇ ਜਿੱਥੇ ਤਾਈਂ ਪੰਜਾਬ ਦੀ ਗੱਲ ਹੈ, ਹੈਗੀ ਹੋਈ ਸਿਰਫ 3 ਪਾਰਟੀਆਂ, ਤੇ ਜਿੱਥੇ ਦੇਸ਼ ਦੀ ਗੱਲ ਹੈ, ਜਿਹਦਾ ਮਾਗ ਗਠਬੰਧਨ ਦੀ ਗੱਲ ਹੀ ਚੱਲ ਰਹੀ ਹੈਗੀ, ਅਜੇ ਤਾਂ ਸਾਲ ਪਿਆ ਹੈ, ਸਾਲ ਭਰ 'ਚ ਤੁਸੀਂ ਦੇਖੋ ਇਹਨਾਂ ਦਾ ਹਾਲ ਕੀ ਹੋਣਾ ਹੈਗਾ। ਲੋਕੀ ਜਾਣਨਾ ਚਾਹੁਣਗੇ ਸਾਡੀ ਅਗਵਾਈ ਕੌਣ ਕਰੂਗਾ, ਤੁਸੀਂ ਦੱਸ ਦਿਓ ਅਗਵਾਈ ਕਰਨ ਵਾਸਤੇ। ਇਹਨਾਂ ਤੋਂ ਕਿਸੇ ਤੋਂ ਸਹਿਮਤੀ ਇੱਕ ਨਾਮ ਨਾ ਕਢਵਾ ਦਿਓ, ਉੱਥੇ ਹੀ ਗਠਬੰਧਨ ਦਾ ਮਹਾਂਗਠਬੰਧਨ ਦਾ ਮਹਾਂ ਕੀ ਠੱਪਬੰਧਨ ਉੱਥੇ ਹੀ ਹੋ ਜਾਊਗਾ। ਯਾਨੀ ਕਿ ਕੋਈ ਫਰਕ ਨਹੀਂ ਪਏਗਾ, ਨਾ ਤਾਂ ਪੰਜਾਬ 'ਚ ਕੋਈ ਫਰਕ ਪਏਗਾ, ਨਾ ਹੀ ਜੋ ਹੈ ਪੂਰੇ ਦੇਸ਼ ਵਿੱਚ ਕੋਈ ਫਰਕ ਪਏਗਾ। ਨਹੀਂ, ਮੈਨੂੰ ਬਿਲਕੁਲ ਨਹੀਂ ਲੱਗਦਾ। ਤਾਂ ਵੇਲਾ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਲਗਾਤਾਰ ਜੋ ਹੈ ਕੇਂਦਰੀ ਮੰਤਰੀ ਉਹ ਤੋਂ ਹੋਰ ਪੰਜਾਬ ਦੇ ਨਾਲ ਜਿਹੜੇ ਮੁੱਦੇ ਨੇ ਉਹ ਜਾਣਾਂਗੇ ਕਿ ਆਖਰ ਉਹਨਾਂ ਦੀ ਕੀ ਕੁਛ ਰਾਏ ਹੈ। ਗੁਜਰਸ 26 ਸਟੇਟਸ, 1200 ਪਲੱਸ ਰਿਪੋਰਟਰਸ, 67 ਪਲੱਸ ਕਰੋਰ ਵਿਊਅਰਸ, ਇੰਡੀਆਜ਼ ਲਾਰਜੈਸਟ ਨਿਊਜ਼ ਨੈਟਵਰਕ, ਨਿਊਜ਼ 18 ਨੈਟਵਰਕ। Channels, 15 languages, 26 states, 1200 plus reporters, 67 plus crore viewers, India's largest news network, News 18 Network. Channels, 15 languages, 26 states, 1200 plus reporters, 67 plus crore viewers, India's largest news network, News 18 Network. Channels, 15 languages, 26 states, 1200 plus reporters, 67 plus crore viewers, India's largest news network, News 18 Network. Channels, 15 languages, 26 states, 1200 plus reporters, 67 plus crore viewers, India's largest news network, News 18 Network. Channels, 15 languages, 26 states,
1200 plus reporters, 67 plus crore viewers, India's largest news network, News 18 Network. Channels, 15 languages, 26 states, 1200 plus reporters, 67 plus crore viewers, India's largest news network, News 18 Network. Break to baad tuhanu swagat hai. ਤਾਂ ਅੱਜ ਗੱਲਬਾਤ ਕਰ ਰਹੇ ਹਾਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨਾਲ। ਮੈਮ, ਲੋਕ ਇਹ ਜਾਣਨਾ ਚਾਹੁੰਦੇ ਨੇ ਕਿ 2019 ਵਿੱਚ ਹਰਸਿਮਰਤ ਕੌਰ ਬਾਦਲ ਜੋ ਨੇ ਉਹ ਬਠਿੰਡਾ ਤੋਂ ਇਲੈਕਸ਼ਨ ਲੜਨਗੇ, ਹੋਰ ਕਿੱਥੇ ਜਾਵਾਂਗੇ। ਲਗਾਤਾਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਭਗਵੰਤ ਮਾਨ ਉਹ ਚਾਹੁੰਦੇ ਨੇ ਕਿ ਸੰਗਰੂਰ ਦੀ ਬਜਾਏ ਜਿੱਥੋਂ ਹਰਸਿਮਰਤ ਕੌਰ ਬਾਦਲ ਇਲੈਕਸ਼ਨ ਲੜਨਗੇ ਉਸੇ ਜਗ੍ਹਾ ਤੋਂ ਜੋ ਹੈ ਭਗਵੰਤ ਮਾਨ ਵੀ ਇਲੈਕਸ਼ਨ ਲੜਨਗੇ। ਭਗੌੜੇ ਨੇ, ਹਲਕਾ ਬਦਲਣ ਦੇ ਬਹਾਨੇ ਲੱਭ ਰਹੇ ਨੇ, ਪਹਿਲੇ ਪਾਰਟੀਆਂ ਬਦਲੀਆਂ, ਉਹਦੇ ਬਾਅਦ ਵਿਧਾਨ ਸਭਾ ਆਏ ਤਾਂ ਜਲਾਲਾਬਾਦ ਭੱਜ ਗਏ, ਪਤਾ ਹੈ ਸੰਗਰੂਰ 'ਚ ਹਾਰ ਜਾਣਾ ਹੈ ਹੁਣ ਬਠਿੰਡੇ ਆਉਂਦੇ। ਮੈਂ ਭਗਵੰਤ ਮਾਨ ਜੀ ਨੂੰ ਕਹਿੰਦੇ ਖੇਚਲ ਕਾਹਨੂੰ ਕਰ ਦਿਓ, ਮੈਨੂੰ ਬੁਲਾ ਲਓ, ਮੈਂ ਸੰਗਰੂਰ ਆ ਜਾਂਦੀ ਹਾਂ, ਤੁਸੀਂ ਕਹੋ ਤਾਂ ਦੋ ਦੋ ਹਲਕੇ ਲੜ ਲੈਂਦੀ ਹਾਂ, ਤੁਸੀਂ ਕਾਹਨੂੰ ਭੱਜਣ ਦੀ ਕਰਦੇ, ਤਾਂ ਬਹਾਨੇ ਹੈਗੇ। ਅਜੇ ਤਾਂ ਮੈਨੂੰ ਲੱਗਦਾ ਸ਼ਾਇਦ ਉਹ ਪਾਰਟੀ ਵੀ ਛੱਡਣਗੇ, ਇਕੱਲਾ ਹਲਕਾ ਹੀ ਨਹੀਂ ਪਾਰਟੀ ਛੱਡਣ ਦਾ ਵੀ ਉਹਨਾਂ ਦਾ ਇਰਾਦਾ ਹੈ ਪੂਰਾ। ਇੱਥੇ ਤੁਸੀਂ ਪਾਰਲੀਮੈਂਟ 'ਚ ਦੇਖੋ ਤਾਂ ਕੀ ਚੱਲਦਾ ਹੈਗਾ ਡਰਾਮਾ, ਪਾਰਟੀ ਛੱਡ ਕੇ ਕਿਤੇ ਕਾਂਗਰਸ 'ਚ ਨਹੀਂ ਆ ਰਹੇ, ਉੱਥੇ ਜਾਣਗੇ, ਹੋਰ ਕੋਸ਼ਿਸ਼ ਤਾਂ ਪੂਰੇ ਲੱਗੇ ਹੋਏ ਨੇ। ਲੇਕਿਨ ਜਿਸ ਮੈਂਬਰ ਆਫ ਪਾਰਲੀਮੈਂਟ ਇਤਿਹਾਸ 'ਚ ਪਹਿਲਾ ਮੈਂਬਰ ਆਫ ਪਾਰਲੀਮੈਂਟ ਜਿਹਨੂੰ ਆਲ ਪਾਰਟੀ ਮੀਟਿੰਗ 'ਚ ਸਪੀਕਰ ਨੂੰ ਚਿੱਠੀ ਲਿਖੇ ਕਿ ਇਹੋ ਜਿਹੇ ਸ਼ਰਾਬੀ ਹਾਲਤ 'ਚ ਬੰਦਾ ਆਉਂਦਾ, ਇਹਨੂੰ ਉਸ ਪਾਰਲੀਮੈਂਟ ਦੀ ਜਿਹੜੀ ਸਿਕਿਉਰਿਟੀ ਦੀ ਧੱਜੀਆਂ ਉਡਾਉਂਦਾ, ਇਹਨੂੰ ਪਾਰਲੀਮੈਂਟ ਦੇ ਵਿੱਚ ਨਾ ਆਉਣਾ ਦਿੱਤਾ ਜਾਏ, ਜਿਹਦੇ ਆਪਣੇ ਪਾਰਟੀ ਦੇ ਇਰਦ ਗਿਰਦ ਬੈਠਣ ਵਾਲੇ ਦੂਜੇ ਪਾਰਟੀਆਂ ਦੇ ਲੋਕ ਸਪੀਕਰ ਨੂੰ ਲਿਖਦੇ ਨੇ ਕਿ ਇਹਦੇ ਨਾਲ ਵੀ ਬਹਿਣਾ ਔਖਾ ਹੈਗਾ, ਜਿਹੜੀ ਇਸ ਹਾਲਤ 'ਚ ਆ ਕੇ ਪਾਰਲੀਮੈਂਟ ਦੀ ਇਹੋ ਜਿਹੀ ਬੇਅਦਬੀ ਕਰਦਾ ਹੈਗਾ, ਅਤੇ ਉਹਨਾਂ ਤੋਂ ਆਪਾਂ ਆਸ ਕੀ ਰੱਖ ਸਕਦੇ ਹਾਂ। ਬਠਿੰਡਾ 'ਚ ਮਨਪ੍ਰੀਤ ਸਿੰਘ ਬਾਦਲ ਵੀ ਤੁਹਾਡਾ ਸਵਾਗਤ ਕਰ ਰਹੇ ਨੇ ਕਿ 2019 'ਚ ਜਦੋਂ ਹਰਸਿਮਰਤ ਕੌਰ ਬਾਦਲ ਆਉਣਗੇ ਤਾਂ ਪੂਰਾ ਜ਼ੋਰ ਲਗਾਉਣਗੇ ਉਹ ਵੀ। ਉਹ ਤਾਂ ਉਹਨਾਂ ਨੇ 2014 'ਚ ਕਿਹੜਾ ਘੱਟ ਜ਼ੋਰ ਲਾਇਆ ਸੀ, ਖੁਦ ਕੈਂਡੀਡੇਟ ਸੀਗੇ, ਅਤੇ ਇਹਨਾਂ ਨੇ ਵੀ ਪੂਰਾ ਜ਼ੋਰ ਲਾਇਆ, ਕੋਸ਼ਿਸ਼ ਪੂਰੀ ਕੀਤੀ ਭਗਵੰਤ ਮਾਨ ਜੀ ਦੇ ਰਾਹੀਂ ਕਿ ਆਮ ਆਦਮੀ ਦਾ ਕੈਂਡੀਡੇਟ ਵੀ ਨਾ ਆਏ। ਅਖੀਰ 'ਚ ਅਖੀਰਲੇ ਦਿਨ 'ਚ ਆ ਕੇ ਪੇਪਰ ਫਾਈਲ ਕਰਕੇ ਮਗਰੋਂ ਤੋਂ ਕੈਨਵਸਿੰਗ ਵਾਸਤੇ ਵੀ ਨਹੀਂ ਆਏ। ਸੋ ਜ਼ੋਰ ਤਾਂ ਪੂਰਾ ਵੀ ਲੱਗਿਆ ਸੀਗਾ, ਪਹਿਲੇ ਵੀ ਲੱਗਿਆ, ਗਾਂ ਵੀ ਲੱਗੂਗਾ, ਲਗਾਈ ਚੱਲਣ, ਮੈਨੂੰ ਇਹਦੇ 'ਚ ਕੋਈ ਨਹੀਂ। ਮੇਰਾ ਸਭ ਤੋਂ ਪਹਿਲਾਂ ਵੋਟ ਆਸਰਾ ਗੁਰੂ ਸਾਹਿਬ ਦਾ ਹੈਗਾ, ਦੂਜਾ ਮੇਰੇ ਵਰਕਰਾਂ ਦਾ, ਸਾਡੀ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਫੌਜ ਦਾ, ਅਤੇ ਤੀਜਾ ਲੋਕਾਂ ਦਾ ਆਸ਼ੀਰਵਾਦ। ਮੈਂ ਲੰਗਰ ਦੀ ਗੱਲ ਕਰਦਾ, GST ਨੂੰ ਲੈ ਕੇ ਜਿਸ ਤਰੀਕੇ ਨਾਲ ਤੁਸੀਂ ਲੜਾਈ ਲੱਗਦੀ, ਪ੍ਰਧਾਨ ਮੰਤਰੀ ਤੋਂ ਲੈ ਕੇ ਅਮਿਤ ਸ਼ਾਹ ਨੂੰ ਅਕਾਲੀ ਦਲ ਦਾ ਡੈਲੀਗੇਸ਼ਨ ਮਿਲਿਆ, ਆਖਿਰਕਾਰ ਇਹ ਕਿਹਾ ਗਿਆ ਕਿ ਕੇਂਦਰ ਸਰਕਾਰ ਦੀ ਇੱਕ ਨਵੀਂ ਸਕੀਮ ਸ਼ੁਰੂ ਹੋਈ ਹੈ ਔਰ ਪਿਛਲੇ ਸਾਲ ਦਾ ਵੀ ਜਿਹੜਾ ਟੈਕਸ ਸੀਗਾ, ਜਿਹੜਾ GST ਸੀਗਾ, ਉਹ ਮਾਫ਼ ਕਰ ਦਿੱਤਾ ਜਾਏਗਾ। ਲੇਕਿਨ ਵਿਰੋਧੀ ਇਹ ਕਹਿ ਰਹੇ ਨੇ ਕਿ ਸਿੱਧੇ ਤੌਰ 'ਤੇ ਲੰਗਰ ਤੋਂ GST ਨਹੀਂ ਹਟਾਇਆ ਗਿਆ, ਇਹ ਕਾਗਜ਼ਾਂ 'ਚ ਘੁੰਮਦਾ ਰਹੇਗਾ, ਰਿਟਰਨ ਵਾਪਸ ਹੋਏਗੀ ਨਹੀਂ ਹੋਏਗੀ, ਇਸ ਤਰੀਕੇ ਦੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ। ਇਹ ਇਲਜ਼ਾਮ ਕਿਹੜੇ ਬੰਦੇ ਲਗਾ ਰਹੇ ਨੇ? ਉਹ ਬੰਦੇ ਲਗਾ ਰਹੇ ਨੇ ਜਿਹੜਾ GST ਲੰਗਰ ਦੇ ਉੱਤੇ ਮਾਫ਼ ਕਰਾਉਣ ਤੋਂ ਟੋਟਲੀ ਫੇਲ ਹੋ ਗਏ, ਸਾਲ ਸਵਾ ਸਾਲ ਫੇਲ ਹੋ ਗਏ, ਅਤੇ ਉਹਨਾਂ ਦੀ ਫੇਲੀਅਰ ਲੋਕਾਂ ਦੇ ਸਾਹਮਣੇ ਆ ਗਈ। ਸਾਹਮਣੇ ਕਿਵੇਂ ਆਈ ਕਿ 2 ਮਹੀਨਿਆਂ 'ਚ ਜਿਹੜਾ ਮੈਂ ਕਿਹਾ ਕਿ ਇਹ ਲੜਾਈ ਮੈਂ ਲੜਾਂਗੀ, 2 ਮਹੀਨਿਆਂ 'ਚ ਮੈਂ ਉਹ ਕੰਮ ਕਰ ਦੇਖਾਇਆ ਜਿਹੜਾ ਇਹ ਕਰ ਹੀ ਨਹੀਂ ਪਾਏ। ਜੇ ਲੰਗਰ ਦੇ ਉੱਤੇ GST ਦਾ ਮਸਲਾ ਉੱਠਿਆ ਤਾਂ ਆਪਾਂ ਕਿਸ ਤੋਂ ਆਸ ਕਰਦੇ ਸੀ ਕਿ ਆਹ ਗੱਲ GST ਕੌਂਸਲ 'ਚ ਚੱਕੇ, ਕਿ ਕੋਈ ਕਰਨਾਟਕ ਦਾ, ਵੈਸਟ ਬੰਗਾਲ ਦਾ, ਮੇਘਾਲਿਆ ਦਾ ਮੁੱਖ ਮੰਤਰੀ ਚੱਕਦਾ? ਇਹ ਤਾਂ ਸਾਡੇ ਪੰਜਾਬ ਦੇ ਵਿੱਤ ਮੰਤਰੀ ਨੇ ਚੱਕਣੀ ਸੀ। ਲੇਕਿਨ ਇੱਕ ਚਿੱਠੀ ਪੱਤਰ ਦਿਖਾ ਦਿਓ ਕਿ ਵਿੱਤ ਮੰਤਰੀ ਨੇ GST ਕੌਂਸਲ 'ਚ ਇਸ ਮੁੱਦੇ ਨੂੰ ਚੱਕਣ ਵਾਸਤੇ GST ਕੌਂਸਲ ਦੇ ਹੈੱਡ ਨੂੰ ਜਾਂ ਆਪਣੇ ਕਿਸੇ ਹੋਰ ਸਹਿਯੋਗੀ ਵਿੱਤ ਮੰਤਰੀ ਨੂੰ ਕਿਸੇ ਨੂੰ ਕੁਛ ਤਾਂ ਲਿਖਿਆ ਹੋਣਾ ਹੈ। ਤੁਸੀਂ ਮਾਲਵੇ ਤੋਂ ਆਉਂਦੇ ਹੋ, ਮਾਲਵੇ 'ਚ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਕੈਂਸਰ ਦੀ ਹੈ। ਏਮਸ ਹਸਪਤਾਲ ਕੇਂਦਰ ਸਰਕਾਰ ਵੱਲੋਂ ਮਨਜ਼ੂਰ ਹੋ ਗਿਆ, ਲੇਕਿਨ ਲਗਾਤਾਰ ਤੁਸੀਂ ਚਿੱਠੀਆਂ ਲਿਖਦੇ ਰਹਿੰਦੇ ਹੋ। 2019 ਤੋਂ ਪਹਿਲਾਂ ਕੀ ਉੱਥੇ ਏਮਸ ਹਸਪਤਾਲ ਬਣਨ ਦੀ ਸ਼ੁਰੂਆਤ ਹੋਏਗੀ ਜਾਂ ਫਿਰ ਕੇਂਦਰ ਦੀ ਜਿਹੜੀ ਯੋਜਨਾ ਹੈ ਉਹ ਕਾਗਜ਼ਾਂ 'ਚ ਰਹਿ ਜਾਏਗੀ? ਕੀ ਕਿਉਂ ਇਹ ਏਮਸ ਹਸਪਤਾਲ ਜਿਹੜਾ ਵਾ ਬਣ ਨਹੀਂ ਪਾ ਰਿਹਾ? ਇਹ ਇਕੱਲੇ ਮੇਰੇ ਨਾਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦੁਸ਼ਮਣੀ ਕੱਢਣ ਵਾਸਤੇ ਵਿੱਤ ਮੰਤਰੀ ਸਾਹਿਬ ਅਤੇ ਕਾਂਗਰਸ ਦੇ ਕੈਪਟਨ ਸਾਹਿਬ, ਜਿਹੜਾ ਏਮਸ ਹੈਗਾ
ਇਹਨੂੰ ਰੋਕ ਕੇ ਲੋਕਾਂ ਦੇ ਨਾਲ ਦੁਸ਼ਮਣੀ, ਮਾਲਵੇ ਦੇ ਲੋਕਾਂ ਦੇ ਨਾਲ ਦੁਸ਼ਮਣੀ ਨਹੀਂ, ਪੰਜਾਬ ਭਰ ਦੇ ਲੋਕਾਂ ਨਾਲ ਦੁਸ਼ਮਣੀ ਕੱਢ ਰਹੇ ਨੇ, ਕਿਉਂਕਿ ਏਮਸ ਦੇ ਨਾਲ ਕੋਈ ਇੱਥੇ ਮੇਰਾ ਇਲਾਜ ਨਹੀਂ, ਇੱਥੇ ਪੰਜਾਬ ਭਰ ਦੇ ਗਰੀਬਾਂ ਦਾ ਇਲਾਜ ਹੋਣਾ ਹੈਗਾ। ਲੇਕਿਨ ਕਿਉਂਕਿ ਇਸ ਏਮਸ ਨੂੰ ਇਹਨਾਂ ਦੀ 10 ਸਾਲ ਕੈਪਟਨ ਸਾਹਿਬ ਦੀ ਕਾਂਗਰਸ ਦੀ ਸਰਕਾਰ, ਸਰ ਮਨਮੋਹਨ ਸਿੰਘ ਦੀ ਸਰਕਾਰ, ਜਿਨ੍ਹਾਂ ਨੇ 10 ਸਾਲ ਇੱਕ ਚੀਜ਼ ਨਹੀਂ ਦਿੱਤੀ, ਕੈਪਟਨ ਸਾਹਿਬ ਦੀ 2.5 ਸਾਲ ਸ਼ੁਰੂ 'ਚ ਸਰਕਾਰ ਸੀ, ਇੱਕ ਡੱਕਾ ਨਹੀਂ ਲਾ ਸਕੇ। ਆਹ ਮੇਰੀ ਸਰਕਾਰ ਬੰਦੇ ਸਾਰੇ, ਅਸੀਂ IIM ਤੋਂ ਲੈ ਕੇ ਏਮਸ ਤੋਂ ਲੈ ਕੇ ਸੜਕਾਂ ਕੀ ਕੁਛ ਅਸੀਂ ਲੈ ਕੇ ਨਹੀਂ ਆਏ। ਅਤੇ ਇਹ ਏਮਸ ਨੂੰ ਮੈਂ ਉਸ ਇਲਾਕੇ, ਆਪਣੇ ਇਲਾਕੇ 'ਚ ਲੈ ਕੇ ਜਿੱਥੇ ਇੱਕ ਕੈਂਸਰ ਐਕਸਪ੍ਰੈਸ ਟ੍ਰੇਨ ਜਿਹੜੀ ਹਮੇਸ਼ਾ ਚਰਚਾ 'ਚ ਰਹਿੰਦੀ, ਬੀਕਾਨੇਰ ਤਾਈਂ ਜਾਂਦੀ ਹੈਗੀ, ਲੋਕਾਂ ਗਰੀਬਾਂ ਦੇ ਇਲਾਜ ਵਾਸਤੇ ਉੱਥੇ ਜਾਣਾ ਪੈਂਦਾ ਹੈਗਾ। ਮੈਂ ਇਹ ਏਮਸ ਦੀ ਮੰਗ ਕਰਕੇ ਪ੍ਰਧਾਨ ਮੰਤਰੀ ਸਾਹਿਬ ਤੋਂ, ਵਿੱਤ ਮੰਤਰੀ ਸਾਹਿਬ ਤੋਂ ਇਸ ਇਲਾਕੇ ਵਾਸਤੇ ਲੈ ਕੇ ਆਈ, ਲਾ ਕੇ ਇਸ ਇਲਾਕੇ 'ਚ ਬਾਦਲ ਸਾਹਿਬ ਤੋਂ ਜ਼ਮੀਨ ਦਿਲਵਾਈ, ਜ਼ਮੀਨ ਦਿਲਵਾ ਕੇ ਉੱਥੇ ਸੜਕ ਸਾਰਾ ਕੁਝ ਜਿਹੜਾ ਇੰਤਜ਼ਾਮ ਕਰਨਾ, ਸਭ ਕੁਛ ਅਸੀਂ ਜਿੰਨਾ ਕਰ ਸਕਦੇ ਸਾਡੀ ਸਰਕਾਰ, ਕਿਉਂਕਿ 2 ਸਾਲ ਦਾ ਹੀ ਸਮਾਂ ਸੀਗਾ, ਉਹਨਾਂ 2 ਸਾਲਾਂ 'ਚ ਜਿੰਨਾ ਕੁਛ ਆਪਾਂ ਕਰ ਸਾਰਾ ਕੁਛ ਕਰਕੇ ਗਏ। ਤੁਸੀਂ ਚਿੱਠੀਆਂ ਲਿਖੀਆਂ ਮੁੱਖ ਮੰਤਰੀ ਨੂੰ ਮਿਲੋਗੇ, ਖਜ਼ਾਨਾ ਮੰਤਰੀ ਨੂੰ ਮਿਲੋਗੇ, ਜਿਹੜੇ ਮੁੱਦੇ ਨੇ ਬੈਠ ਕੇ ਸੁਲਝਾਏ ਜਾਣਗੇ, ਕਿਉਂਕਿ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਨੂੰ ਬੀਕਾਨੇਰ ਨਾਲ ਜਾਣਾ ਪਵੇ, ਅਗਰ ਬਠਿੰਡੇ 'ਚ ਏਮਸ ਖੁੱਲਦਾ ਤਾਂ ਉਹਨਾਂ ਨੂੰ ਉੱਥੇ ਫਾਇਦਾ ਮਿਲੇ। ਮੈਂ ਲੋਕਾਂ ਨੂੰ ਪੁੱਛਦੀ ਹਾਂ, ਜੇ ਤੁਹਾਨੂੰ ਲੱਗਦਾ ਹੈ ਕਿ ਪੰਜਾਬ 'ਚ ਏਮਸ ਦੀ ਲੋੜ ਹੈ, ਬਠਿੰਡੇ 'ਚ ਏਮਸ ਬਣਨਾ ਚਾਹੀਦਾ ਹੈ, ਤਾਂ ਤੁਸੀਂ ਮੇਰੀ ਸਪੋਰਟ 'ਚ ਆਓ। ਜੇ ਤੁਹਾਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਨੂੰ, ਪਹਿਲੀ ਗੱਲ ਤਾਂ ਇਹਨਾਂ ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹਨਾਂ ਦੇ ਆਪਣੇ ਮੰਤਰੀ ਨਹੀਂ ਮਿਲ ਸਕਦੇ, ਮੇਰੀ ਚਿੱਠੀਆਂ 'ਚ ਇਹਦਾ ਜਵਾਬ ਨਹੀਂ ਦਿੰਦੇ। ਮੈਂ ਸਮੇਂ ਵਾਸਤੇ ਚਿੱਠੀ ਲਿਖ ਸਕਦੀ ਹਾਂ, ਜੇ ਜਵਾਬ ਮਿਲ ਗਿਆ ਤਾਂ ਜ਼ਰੂਰ ਜਾ ਕੇ ਮਿਲਾਂਗੀ, ਲੇਕਿਨ ਜੇ ਨਹੀਂ ਮਿਲਾ ਇਸ ਲੜਾਈ ਨੂੰ ਲੜਨ ਵਾਸਤੇ, ਜੇ ਮੁੱਖ ਮੰਤਰੀ ਦੇ ਘਰ ਧਰਨਾ ਦੇਣ ਦੀ ਲੋੜ ਹੈ, ਜੇ ਲੋਕੀ ਮੇਰੇ ਨਾਲ ਨੇ, ਤਾਂ ਮੈਂ ਤਾਂ ਧਰਨਾ ਲੈਣ ਨੂੰ ਵੀ ਤਿਆਰ ਹਾਂ, ਕਿਉਂਕਿ ਜਿਹੜਾ ਸਾਡਾ ਨਿਸ਼ਾਨਾ ਹੈ, ਪ੍ਰਧਾਨ ਮੰਤਰੀ ਜੀ ਨੇ ਜਦ ਨਹੀਂ ਰੱਖੀ ਸੀ ਇਹਦੀ, ਉਹਨਾਂ ਨੇ ਕਿਹਾ ਇਹਦਾ ਉਦਘਾਟਨ ਵੀ ਮੈਂ ਕਰਨਾ ਚਾਹੁੰਦਾ। ਮਹੀਨਾ ਪਹਿਲੇ ਨੱਡਾ ਸਾਹਿਬ ਅਤੇ ਮੈਂ ਹੈਲਥ ਮਿਨਿਸਟਰ ਫੈਸਲਾ ਕੀਤਾ ਸੀ ਕਿ 1 ਜੂਨ ਨੂੰ ਅਸੀਂ ਟੱਕ ਲਾ ਕੇ ਕੰਸਟਰਕਸ਼ਨ ਸ਼ੁਰੂ ਕਰਕੇ ਫੈਬਰਰੀ ਤਾਈਂ ਅਸੀਂ OPD ਸ਼ੁਰੂ ਕਰ ਦੇਣੀ ਹੈ, ਅਤੇ ਅਗਲੀ ਜੁਲਾਈ ਤੋਂ ਅਸੀਂ ਮੈਡੀਕਲ ਕਾਲਜ ਦੀ ਕਲਾਸਾਂ ਵੀ ਲਗਾ ਦੇਣੀਆਂ ਨੇ। ਲੇਕਿਨ ਜੂਨ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਸਾਰਾ ਮੇਅ ਨਿਕਲ ਗਿਆ, ਜੇ ਮੈਨੂੰ ਚੇਂਜ ਆਫ ਲੈਂਡ ਯੂਸ ਨਾ ਮਿਲੇ, ਜੇ ਮੈਨੂੰ NOC ਨਾ ਮਿਲੇ, ਜੇ ਬਿਜਲੀ ਨਾ ਮਿਲੇ, ਜੇ ਪਾਣੀ ਨਾ ਮਿਲੇ, ਜੇ ਖਾਲ ਉੱਥੇ ਬਾਹਰ ਨਾ ਕੱਢਿਆ ਜਾਏ ਕਿਸਾਨਾਂ, ਜੇ ਕੁਛ ਮਿਲੇ ਨਾ, ਅਸੀਂ ਕਿੱਥੋਂ ਸ਼ੁਰੂ ਕਰੀਏ ਕੰਮ? ਮੋਦੀ ਸਰਕਾਰ ਦੀ ਗੱਲ, ਮੈਂ ਸ਼ਰਾਸ਼ਰ ਕਹਿੰਦੀ ਹਾਂ ਕਿ ਇਹ ਮਨਪ੍ਰੀਤ ਬਾਦਲ ਤੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ ਦਾ ਤਾਂ ਆਪਣਾ ਹਲਕਾ ਹੈਗਾ, ਮੈਂ ਕਹਿੰਦੀ ਤੁਸੀਂ ਘਰ ਘਰ ਦੀ ਨੌਕਰੀ ਦੀ ਗੱਲ ਕਰਦੇ ਸੀ, ਇੱਥੇ ਕਿੰਨੇ ਡਾਕਟਰਾਂ ਨੂੰ, ਕਿੰਨੇ ਕਰਮਚਾਰੀਆਂ ਨੂੰ, ਕਿੰਨੇ ਡਰਾਈਵਰਾਂ ਨੂੰ, ਕਿੰਨੇ ਹੈਲਪਰਾਂ ਨੂੰ, ਕਿੰਨੇ ਨਰਸਾਂ ਨੂੰ, ਕਿੰਨੀ ਨੌਕਰੀਆਂ ਸਾਡੇ ਮਾਲਵੇ ਦੇ ਲੋਕਾਂ ਨੂੰ ਮਿਲ ਜੂਗੀ? ਘਰ ਘਰ ਦੇ ਤਾਂ ਮਾਲਵੇ ਭਰ ਦੀ ਨੌਕਰੀ ਤਾਂ ਇੱਥੇ ਲੱਗ ਜੂਗੀ, ਸਿਰਾ ਤੁਸੀਂ ਲੈ ਲਓ। ਲੇਕਿਨ ਇਹਦੇ ਵਿੱਚ ਰੋੜਾ ਬਣ ਕੇ 3-4 ਲੱਖ ਖਜ਼ਾਨੇ ਦੀ ਚਾਬੀ ਇਹਨਾਂ ਦੇ ਕੋਲ, ਮੈਨੂੰ ਤਾਂ ਹੈਰਾਨ ਹੈ। ਮੈਂ ਖਿਆਲ ਇਸ ਤੋਂ ਫੇਲ ਵਿੱਤ ਮੰਤਰੀ ਕੀ ਹੋ ਸਕਦਾ, ਜਿਹੜੇ ਆਪਣੇ ਹਲਕੇ 'ਚ ਹੀ ਇੰਨੀ ਵੱਡੇ ਪ੍ਰੋਜੈਕਟ ਨੂੰ, ਇਹ ਤਾਂ 60 ਮਹੀਨਿਆਂ 'ਚ 60 ਪ੍ਰੋਜੈਕਟ ਲਗਾਉਣ ਦੀ ਗੱਲ ਕਰਦੇ ਸੀ, ਜਿਹੜਾ ਇੱਕ ਲੱਗਦਾ ਜਿਹਦੇ ਪੈਸੇ ਕੇਂਦਰ ਤੋਂ ਆ ਰਹੇ ਨੇ, ਉਹ ਨਹੀਂ ਲੱਗਣ ਦੇ ਰਹੇ, ਹੋਰ ਇਹਨਾਂ ਨੇ ਕੀ ਲਾਣਾ ਹੈਗਾ? ਮੋਦੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ 2014 ਤੋਂ ਪਹਿਲਾਂ 2012 ਦੀਆਂ ਕੁਛ ਵੀਡੀਓ ਅੱਜ ਕੱਲ੍ਹ ਵਾਇਰਲ ਹੋ ਰਹੀਆਂ ਨੇ ਪੈਟਰੋਲ ਨੂੰ ਲੈ ਕੇ, ਕਿ ਕਿਸ ਤਰੀਕੇ ਨਾਲ ਉਦੋਂ ਪੈਟਰੋਲ ਦੇ ਰੇਟ ਵਧੇ ਤਾਂ ਸੁਸ਼ਮਾ ਸਵਰਾਜ ਤੋਂ ਲੈ ਕੇ ਸਮ੍ਰਿਤੀ ਇਰਾਨੀ ਤੱਕ ਧਰਨੇ ਵੀ ਦਿੱਤੇ ਗਏ। ਲੇਕਿਨ ਹੁਣ ਰੇਟ ਜਿਹੜੇ ਆ ਲਗਾਤਾਰ ਵੱਧਦੇ ਜਾ ਰਹੇ ਨੇ, ਜਦੋਂ ਮਾਫ਼ ਹੁੰਦੇ ਨੇ ਰੇਟ ਘੱਟਦੇ ਨੇ ਤਾਂ 1 ਪੈਸਾ ਰੇਟ ਜਿਹੜਾ ਵਾ ਉਹ ਘੱਟਦਾ ਵਾ? ਦੇਖੋ, ਪਹਿਲੀ ਗੱਲ ਤਾਂ ਇਹ ਗੁੰਮਰਾਹ ਕਰਨ 'ਚ ਜਿੰਨੇ ਸ਼ਾਤਰ ਅਤੇ ਕਾਬਿਲ ਕਾਂਗਰਸ ਪਾਰਟੀ ਹੈ, ਸ਼ਾਇਦ ਹੀ ਕੋਈ ਹੋਰ ਪਾਰਟੀ, ਅਕਾਲੀ ਦਲ ਤਾਂ ਬਿਲਕੁਲ ਵੀ ਨਹੀਂ ਹੈਗੀ, ਜਿਹਦੇ ਕਰਕੇ ਅੱਜ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਦੱਸਣਾ ਚਾਹਾਂਗੀ, ਇਹ UPA ਦੀ ਕਾਂਗਰਸ ਦੀ ਸਰਕਾਰ ਸੀਗੀ, ਜਿਨ੍ਹਾਂ ਨੇ ਕੁਝ ਸਾਲ ਜਦੋਂ ਉਹਨਾਂ UPA 2 ਸੀਗੀ, ਉਹਨਾਂ ਨੇ 2012-13 ਕਦੋਂ ਫੈਸਲਾ ਕੀਤਾ ਕਿ ਸਾਰੇ ਪੈਟਰੋਲ ਡੀਜ਼ਲ ਦੀ ਪ੍ਰਾਈਸਾਂ ਡੀਰੈਗੂਲੇਟ ਕਰ ਦਿੱਤੀ ਤੇ, ਜਿਹਦੇ ਕਰਕੇ ਸਰਕਾਰ ਨਹੀਂ ਰੇਟ ਦਾ ਫੈਸਲਾ ਕਰੂਗੀ, ਇਹ ਤੇਲ ਦੀ ਕੰਪਨੀਆਂ ਫੈਸਲਾ ਕਰਨਗੀਆਂ, ਅਤੇ ਉਹਨਾਂ ਦੇ ਉੱਤੇ ਸਿੱਟਤਾ, ਉਹ ਆਪਣੇ ਮਰਜ਼ੀ ਦੇ ਨਾਲ ਜਿਵੇਂ ਇੰਟਰਨੈਸ਼ਨਲ ਪ੍ਰਾਈਸਾਂ ਵੱਧਦੀਆਂ ਨੇ ਘੱਟਦੀਆਂ ਜੋ ਮਰਜ਼ੀ ਕਰਨ, ਇਹਨਾਂ ਨੇ ਸਾਰੀ ਜ਼ਿੰਮੇਵਾਰੀ ਆਪਣੇ ਹੱਥੋਂ ਲਾਤੀ ਸੀਗੀ, ਜਿਹਦੇ ਕਰਕੇ ਅੱਜ ਭੁਗਤਣਾ ਸਾਨੂੰ ਪੈ ਰਿਹਾ ਹੈਗਾ ਕਿ ਤੇਲ ਦੀ ਕੰਪਨੀਆਂ ਆਪਣੇ ਹਿਸਾਬ ਨਾਲ ਅੰਤਰਰਾਸ਼ਟਰੀ ਪ੍ਰਾਈਸਸ ਦੇ ਨਾਲ ਜਦ ਵੱਧਦੀਆਂ ਵਧਾ ਦਿੰਦੇ, ਘੱਟਦੀਆਂ ਨੇ ਘਟਾਉਂਦੇ ਨਹੀਂ ਹੈਗੇ। ਦੂਜੀ ਗੱਲ, ਅੱਜ ਪੰਜਾਬ ਸੂਬੇ ਦੀ ਸਰਕਾਰ ਡੀਜ਼ਲ ਅਤੇ ਪੈਟਰੋਲ 'ਤੇ ਸਭ ਤੋਂ ਵੱਧ ਟੈਕਸ ਦੇਸ਼ 'ਚ ਜਿਹੜੇ ਸੂਬਿਆਂ 'ਚ ਲੱਗਦਾ ਹੈਗਾ, ਆਸ ਪਾਸ ਦੇ ਗੁਆਂਢ ਸਭ ਤੋਂ ਵੱਧ ਇਹ ਆਪ ਲਾ ਰਹੇ ਨੇ। ਸਾਡੇ ਕੇਂਦਰ ਦੀ ਮੰਗ, ਅਰੁਣ ਜੇਟਲੀ ਜੀ ਦੀ ਜਦ GST ਲਾਗੂ ਹੋਇਆ, ਲਗਾਤਾਰ ਇਹ ਮੰਗ ਰਹੀ ਕਿ ਪੈਟਰੋਲ ਡੀਜ਼ਲ ਨੂੰ ਵੀ GST ਦੇ ਵਿੱਚ ਤੁਸੀਂ ਲੈ ਕੇ ਆਓ, ਜਿਹਦਾ ਇਹ ਵਿੱਤ ਮੰਤਰੀ ਮਨਪ੍ਰੀਤ ਬਾਦਲ ਵਿਰੋਧ ਕਰਦੇ ਰਹੇ, ਕੈਪਟਨ ਸਾਹਿਬ ਵਿਰੋਧ ਕਰਦੇ ਰਹੇ। ਅੱਜ ਵੀ ਜੇ ਇਸ ਮੰਗ ਨੂੰ ਮੰਨ ਲੈਂਦੇ ਨੇ ਤੇ ਸਿੱਧੇ 20 ਰੁਪਏ ਪੈਟਰੋਲ ਡੀਜ਼ਲ ਦੀ ਕੀਮਤਾਂ ਵੱਧ ਜਾਣਗੀਆਂ, ਜਿਹੜੇ 35-35% ਦਾ ਟੈਕਸ ਲਗਾਉਂਦੇ ਨੇ ਪੈਟਰੋਲ 'ਚ, 16-17% ਡੀਜ਼ਲ 'ਚ ਲਗਾਉਂਦੇ ਨੇ। 6 ਜੂਨ ਨੂੰ ਕੀ ਕੀਤਾ ਸੀ ਇਸ ਕਾਂਗਰਸ ਸਰਕਾਰ ਨੇ, ਇਹ ਕੈਪਟਨ ਸਾਹਿਬ ਤੇ ਮਨਪ੍ਰੀਤ ਸਾਹਿਬ, ਮਨਪ੍ਰੀਤ ਬਾਦਲ ਦੀ ਇਹਨਾਂ ਦੀ ਕਾਂਗਰਸ ਸਰਕਾਰ ਨੇ ਕੀ ਕੀਤਾ ਸੀ? ਦਰਬਾਰ ਸਾਹਿਬ 'ਚ ਹਮਲੇ, ਅਕਾਲ ਤਖ਼ਤ ਸਾਹਿਬ 'ਚ ਹਮਲੇ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹਮਲੇ,
ਤੇ ਇਹ ਸੀ ਸਰਕਾਰ ਨੇ ਜਿਹੜਾ ਸਿੱਖਾਂ ਦੇ ਉੱਤੇ ਹਮਲੇ ਕੀਤੇ। ਇਹ ਉਹ ਕੌਮ ਹੈਗੀ ਜਿਹੜਾ ਨੁਕਸਾਨ ਖੁਦ ਕਰਦੀ ਹੈ, ਲੇਕਿਨ ਸਾਰੀ ਜਿਹੜੀ ਬਲੇਮ ਹੁੰਦੀ ਹੈ ਕਿ ਜੀ ਜਿਹਨਾਂ ਨੇ ਨਹੀਂ ਕੀਤਾ, ਇਹ ਡੀਜ਼ਲ ਦੇ ਪ੍ਰਾਈਸ ਵੀ ਇਹ ਵਧਾ ਰਹੇ ਨੇ, ਨੁਕਸਾਨ ਕਰਨ ਵਾਲੇ ਖੁਦ ਸੀਗੇ ਜੇ ਡੀਰੈਗੂਲੇਟ ਕੀਤਾ, ਤੇ ਅੱਜ GST ਦਾ ਲੰਗਰ ਦਾ ਮਾਫ਼ ਹੋਇਆ ਤਾਂ ਫਿਰ ਨਾਂ ਦੇ ਉੱਤੇ ਲਾਏ। ਤਾਂ ਇਹਨਾਂ ਨੂੰ ਟੌਪਿਕ ਨੂੰ ਡਾਈਵਰਟ ਕਰਕੇ ਕਿਸੇ ਹੋਰ ਪਾਸੇ ਲਿਜਾਣਾ, ਸਭ ਤੋਂ ਸ਼ਾਤਿਰ ਇਹ ਇਸ ਕੰਮ 'ਚ ਨੇ। ਮੈਮ, ਬੀਤੇ ਦਿਨੀ ਜੋ ਹਾਲਾਤ ਬਣ ਰਹੇ ਆ, ਸਿੱਖ ਕਮਿਊਨਿਟੀ 'ਤੇ ਲਗਾਤਾਰ ਅਟੈਕ ਹੋ ਰਿਹਾ, ਚਾਹੇ ਮੈਂ ਕਰਨਾਟਕ ਦਾ ਜ਼ਿਕਰ ਕਰਾਂ ਜਾਂ ਸ਼ਿਲੋਂਗ 'ਚ ਜਿਸ ਤਰੀਕੇ ਨਾਲ ਅਟੈਕ ਹੋਏ, ਮੈਂ ਖੁਦ ਉੱਥੇ ਗਿਆ ਸੀਗਾ, ਕੁਛ ਘਰ ਨੂੰ ਵੀ ਸੜਨ ਦੀ ਕੋਸ਼ਿਸ਼ ਕੀਤੀ ਗਈ, ਘਰ ਅਜਿਹਾ ਸੀਗਾ, ਤਾਂ ਕਿਉਂ ਅਜਿਹੇ ਹਾਲਾਤ ਬਣ ਰਹੇ ਨੇ ਔਰ ਇਸ ਦੇ ਪਿੱਛੇ ਮਨਸ਼ਾ ਕੀ ਲੱਗ ਰਹੀ ਹੈ? ਮਨਸ਼ਾ ਉਹੀ ਜਿਹੜੇ ਸ਼ਿਲੋਂਗ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈਗਾ ਕਿ ਇਹ ਕੋਈ ਸਾਜ਼ਿਸ਼ ਹੈਗੀ ਉਹ ਸੂਬੇ ਦਾ ਮਾਹੌਲ ਖਰਾਬ ਕਰਨ ਵਾਸਤੇ, ਅਤੇ ਇਹ ਬਿਲਕੁਲ ਸਹੀ ਹੈ ਕਿ ਹੁਣ ਸਾਲ ਭਰ 'ਚ ਜਿਹੜੇ ਇਲੈਕਸ਼ਨ ਆਉਣੇ ਨੇ, ਅਤੇ ਇਹ ਜਿਹੜਾ ਕਾਂਗਰਸ ਪਾਰਟੀ ਦੀ ਪੁਰਾਣੀ ਆਦਤ ਹੈ ਕਿ ਲੋਕਾਂ ਨੂੰ ਵੰਡੋ, ਆਪਸ 'ਚ ਲੜੋ ਭਿੜੋ, ਮਾਹੌਲ ਖਰਾਬ ਕਰਕੇ ਤੁਸੀਂ ਸਿਆਸੀ ਲਾਹ ਲਓ। ਤੁਹਾਡਾ ਕਹਿਣਾ ਕਿ ਘੱਟ ਗਿਣਤੀ ਦੇ ਜਿਹੜੇ ਲੋਕ ਨੇ, ਸਿੱਖ ਕਮਿਊਨਿਟੀ ਹੋਵੇ ਜਾਂ ਬਾਕੀ ਕਮਿਊਨਿਟੀ ਹੋਵੇ, ਕਾਂਗਰਸ ਵੰਡਣ ਦਾ ਕੰਮ ਕਰ ਰਹੀ ਹੈ? ਦੇਖੋ, ਇਹ ਉੱਥੇ ਦੇ ਸਾਡੀ ਆਪਣੀ ਡੈਲੀਗੇਸ਼ਨ ਸਰ ਸੁਖਬੀਰ ਸਿੰਘ ਬਾਦਲ ਜੀ ਦੇ ਅਗਵਾਈ 'ਚ ਭੇਜੀ ਗਈ, ਇੱਕਦਮ ਜਦੋਂ ਪਤਾ ਲੱਗਿਆ ਉਸ ਟਾਈਮ ਹੀ ਡੈਲੀਗੇਸ਼ਨ ਨੂੰ ਰਵਾਨਾ ਕੀਤਾ। ਸਾਡੇ ਬੰਦੇ ਕੱਲ੍ਹ ਜਾ ਕੇ ਉੱਥੇ ਸ਼ਿਲੋਂਗ 'ਚ ਗੁਰਦੁਆਰੇ 'ਚ ਸਾਰੀ ਸਿੱਖ ਸਮਾਜ ਨੂੰ ਮਿਲ ਕੇ, ਉਹਦੇ ਬਾਅਦ ਸੁਖਬੀਰ ਜੀ ਨੇ ਗੱਲ ਕੀਤੀ ਕਾਨਰੈਡ ਸੰਗਮਾ ਜੀ ਦੇ ਨਾਲ, ਮੁੱਖ ਮੰਤਰੀ ਦੇ ਨਾਲ, ਉਹਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਅਤੇ ਵਾਪਸ ਆ ਕੇ ਸਾਨੂੰ ਦੱਸਿਆ ਕਿ ਸਾਡੇ ਸਿੱਖ ਵੀ ਠੀਕ ਨੇ, ਕੋਈ ਜਾਨ ਮਾਲ ਦਾ ਨੁਕਸਾਨ ਉਹਨਾਂ ਨੂੰ ਨਹੀਂ ਹੋਇਆ, ਅਤੇ ਮੁੱਖ ਮੰਤਰੀ ਜੀ ਨੇ ਵਿਸ਼ਵਾਸ ਦਿਲਾਇਆ ਕਿ ਉਹ ਖੁਦ ਮੋਨੀਟਰ ਕਰ ਰਹੇ ਨੇ ਅਤੇ ਅਸ਼ੋਰ ਕਰਦੇ ਨੇ ਕਿ ਸਿੱਖ ਬਿਲਕੁਲ ਸਹੀ ਸਲਾਮਤ ਰਹਿਣਗੇ, ਅਤੇ ਉਹਨਾਂ ਨੇ ਸ਼ਰੇਆਮ ਅੱਜ ਬਿਆਨ ਦਿੱਤਾ ਸਾਰੇ ਚੈਨਲਸ 'ਤੇ ਚੱਲ ਰਿਹਾ ਕਿ ਇਹ ਰੈਲੀ ਕੋਈ ਸਾਜ਼ਿਸ਼ ਸੀਗੀ ਮਾਹੌਲ ਖਰਾਬ ਕਰਨ ਵਾਸਤੇ। ਸੋ ਇਹੋ ਜਿਹੀ ਸਾਜ਼ਿਸ਼ਾਂ ਆਪਾਂ ਦੇਖਾਂਗੇ ਹੁਣ ਸਾਲ ਭਰ 'ਚ, ਇਹ ਸਾਰਿਆਂ ਨੇ ਮਿਲ ਜੁਲ ਕੇ ਪੁਰਾਣੀ ਆਦਤਾਂ ਕਾਂਗਰਸ ਦੀਆਂ ਅੱਗੇ ਆਉਂਦੀਆਂ ਰਹਿਣਗੀਆਂ। ਮੈਮ, ਜਾਂਦੇ ਜਾਂਦੇ ਆਖਰੀ ਸਵਾਲ, ਜਿਸ ਤਰੀਕੇ ਨਾਲ BJP ਦੇ ਜੋ ਅਲਾਇੰਸ ਪਾਰਟਨਰ ਨੇ, ਚਾਹੇ ਮੈਂ ਸ਼ਿਵ ਸੈਨਾ ਦੀ ਗੱਲ ਕਰਾਂ ਜਾਂ ਮੈਂ ਹੋਰ ਜਿਹੜੇ ਗੱਲ ਕਰਾਂ, ਨਾਇਡੂ ਸਾਹਿਬ ਦੀ ਗੱਲ ਕਰਾਂ, ਲਗਾਤਾਰ ਕਿਤੇ ਨਾ ਕਿਤੇ ਮੋਦੀ ਸਰਕਾਰ ਤੋਂ ਲੈ ਕੇ ਖੁਸ਼ ਨਹੀਂ ਨੇ, ਕੀ ਅਕਾਲੀ ਦਲ ਖੁਸ਼ ਹੈ? ਅਕਾਲੀ ਦਲ ਨੂੰ ਲੱਗਦਾ ਹੈ ਕਿ ਅਸੀਂ ਬਿਲਕੁਲ ਜਿਹੜੇ, ਕਿਉਂਕਿ ਸਭ ਤੋਂ ਪੁਰਾਣਾ ਪਾਰਟਨਰ ਹੈ ਔਰ ਹਮੇਸ਼ਾ ਮੁਸ਼ਕਿਲ ਘੜੀ 'ਚ ਵੀ BJP ਦੇ ਨਾਲ ਅਕਾਲੀ ਦਲ ਖੜਾ ਰਿਹਾ, ਤਾਂ ਅਕਾਲੀ ਦਲ 2019 'ਚ ਵੀ ਉਸੇ ਤਰੀਕੇ ਨਾਲ ਡਟ ਕੇ ਖੜਾ ਰਹੇਗਾ? ਦੇਖੋ, ਜਿਹੜਾ ਭਾਜਪਾ ਤਾਂ ਅਕਾਲੀ ਦਲ ਦਾ ਗਠਬੰਧਨ ਹੈਗਾ, ਇਹ ਪੰਜਾਬ ਦੇ ਫਾਇਦੇ ਵਾਸਤੇ ਅਤੇ ਸਾਡੀ ਭਾਈਚਾਰਕ ਸਾਂਝ ਦੇ ਫਾਇਦੇ ਵਾਸਤੇ ਹੈਗਾ। ਇਹ ਭਾਈਚਾਰਕ ਸਾਂਝ, ਹਿੰਦੂ ਸਿੱਖ ਏਕਤਾ, ਪੰਜਾਬ ਦਾ ਮਾਹੌਲ, ਲੋਅ ਐਂਡ ਆਰਡਰ ਕਾਇਮ ਰੱਖਣ ਵਾਸਤੇ ਬਾਦਲ ਸਾਹਿਬ ਨੇ ਇਹਨੂੰ ਇੰਨੀ ਅਹਿਮੀਅਤ ਅਤੇ ਪਹਿਲ ਇਸ ਕਰਕੇ ਦਿੱਤੀ ਕਿਉਂਕਿ ਸਾਡਾ ਇੱਕ ਬਾਰਡਰ ਸੂਬਾ ਪਾਕਿਸਤਾਨ ਹੈਗਾ। ਜਿਹੜਾ ਕਸ਼ਮੀਰ 'ਚ ਹਾਲਾਤ ਨੇ ਉਹ ਹਾਲਾਤ ਪੰਜਾਬ 'ਚ ਬਣੇ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਤਾਂ ਇਹਨਾਂ ਹਾਲਾਤਾਂ ਦੇ ਵਿੱਚੋਂ ਅਸੀਂ ਨਿਕਲ ਕੇ ਆਏ ਨੇ, ਇਹਨਾਂ ਹਾਲਾਤਾਂ ਨੂੰ ਪੈਦਾ ਕਰਨ ਤੋਂ ਰੋਕਣ ਵਾਸਤੇ ਅਸੀਂ ਕਿਸੇ ਹੱਦ ਤਾਈਂ ਜਾਣ ਵਾਸਤੇ ਤਿਆਰ ਹੈ, ਜਿਹਦੇ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਸਾਂਝ ਅਤੇ ਇਹ ਏਕਤਾ ਬਹੁਤ ਜ਼ਰੂਰੀ ਹੈ। ਸੋ ਇਹ ਜਿਹੜਾ ਗਠਬੰਧਨ ਹੈ, ਇਸ ਕਰਕੇ ਨਹੀਂ ਕਿ ਅਸੀਂ ਕਿਸੇ ਦੇ ਥੱਲੇ ਲੱਗੇ ਹੋਏ ਨੇ, ਸਾਡੀ ਆਈਡੀਓਲੋਜੀ ਬਿਲਕੁਲ ਫਰਕ ਹੈ। ਯਾਨੀ ਅਕਾਲੀ ਦਲ ਨੂੰ ਕੋਈ ਸ਼ਿਕਾਇਤ ਨਹੀਂ ਹੈ BJP ਦੇ ਨਾਲ ਅਲਾਇੰਸ ਨੂੰ ਲੈ ਕੇ, ਕੋਈ ਕਿਸੇ ਦੇ ਤਰ੍ਹਾਂ ਦਾ ਅਲਾਇੰਸ ਦੀ ਗੱਲ ਹੈ, ਬਿਲਕੁਲ ਕੋਈ ਸ਼ਿਕਾਇਤ ਨਹੀਂ ਹੈ। ਜਿੱਥੇ ਸਾਡੇ ਮੁੱਦੇ ਉੱਠਦੇ ਨੇ, GST ਦਾ ਮੁੱਦਾ 2 ਮਹੀਨਿਆਂ ਦੇ ਅੰਦਰ ਉਹ ਮੋਦੀ ਸਾਹਿਬ ਨੇ ਕਰਕੇ ਦਿੱਤਾ ਜਿਹੜਾ ਅੱਜ ਤਾਈਂ ਕਿਸੇ ਸਰਕਾਰ ਨੇ ਕਰਕੇ ਨਹੀਂ ਦਿੱਤਾ। ਅੱਜ ਕਿਸਾਨਾਂ ਦਾ ਮੁੱਦਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਂਦੀ ਹੈ, ਕਰੀ ਜਾਣੀ ਚਾਹੀਦੀ, ਇਹ ਸਾਡੀ ਲੜਾਈ ਹੈ। ਮੈਨੂੰ ਪੂਰਾ ਭਰੋਸਾ ਹੈ ਕਿ ਅੱਜ ਤਾਈਂ ਜਿਹੜੇ ਕਿਸੇ ਸਰਕਾਰ ਨੇ ਕੀਤਾ ਇਹ ਸਰਕਾਰ ਕਰਕੇ ਦੋਗੀ, ਤਾਂ ਅਸੀਂ ਕਰਵਾਵਾਂਗੇ ਜ਼ਰੂਰ। ਜਿਹੜੇ ਸੁਪਨੇ ਦੇਖ ਰਹੇ ਨੇ ਕਿ ਇਸ ਗਠਬੰਧਨ ਨੂੰ ਕਮਜ਼ੋਰ ਕਰਨਾ, ਉਹਨਾਂ ਦੇ ਉਹ ਸੁਪਨੇ ਹੀ ਰਹਿਣਗੇ। ਤਕੜੇ ਹੋ ਕੇ, ਇਕੱਠੇ ਹੋ ਕੇ ਅਸੀਂ ਆਹ ਲੜਾਈ ਲੜਨੀ ਹੈ, ਅਤੇ ਮੈਨੂੰ ਉਮੀਦ ਹੈ ਕੀਤੇ ਹੋਏ ਕੰਮਾਂ ਦੇ ਆਧਾਰ 'ਚ ਦੇਸ਼ ਦੀ ਅਮਨ ਸ਼ਾਂਤੀ ਵਾਸਤੇ, ਵਿਕਾਸ ਵਾਸਤੇ ਲੋਕ ਆਪਣੀ ਵੋਟ ਪਾਉਣਗੇ, ਨਾ ਕਿ ਝੂਠੇ ਲਾਰੇ ਲੱਪੇ, ਝੂਠੇ ਵਾਅਦੇ ਕਰਕੇ ਦੇਸ਼ ਨੂੰ ਲੁੱਟਣ ਵਾਲੀ ਸਰਕਾਰਾਂ ਨੂੰ ਕੇਂਦਰ ਵਿੱਚ ਜਾਂ ਸੂਬੇ ਵਿੱਚ ਲੈ ਕੇ ਆਉਣਗੇ। ਮੈਮ, News18 ਨਾਲ ਗੱਲਬਾਤ ਕਰਨ ਲਈ ਧੰਨਵਾਦ। ਤਾਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਬੜੀ ਬੇਬਾਕੀ ਨਾਲ, ਪੰਜਾਬ ਦੇ ਹਰ ਮੁੱਦੇ ਹੋਣ ਜਾਂ ਫਿਰ ਕੇਂਦਰ ਦੇ ਹਰ ਮੁੱਦੇ ਹੋਣ, ਬੇਬਾਕੀ ਨਾਲ ਜਵਾਬ ਦਿੱਤਾ। ਲਗਾਤਾਰ News18 ਦੇ ਖਬਰਾਂ ਦਾ ਸਿਲਸਿਲਾ ਜਾਰੀ ਹੈ, ਤੁਸੀਂ ਦੇਖਦੇ ਰਹੋ News18 ਪੰਜਾਬ। Channels, 15 languages, 26 states, 1200 plus reporters, 67 plus crore viewers, India's largest news network, News 18 Network.
16 channels, 15 languages, 26 states, 1200 plus reporters, 67 plus crore viewers, India's largest news network, News 18 Network. Channels, 15 languages, 26 states, 1200 plus reporters, 67 plus crore viewers, India's largest news network, News 18 Network.